एक और फिर थोड़ा स्वागत करते हैं फैसला देश का। लगातार असं चर्चा कर रहे हैं संजीदा मुद्दा से, जिसके विचाले नतीजे भी आ रहे तो दस रहे हैं। लगातार असं तुम मैं वादा किया, वादा किया 40 मेहमाना के नाल पंजाबी तुहाडी अपनी बोली दे विच असी चर्चा छेड़ांगे। सवेर तो लैके हुण तिकर असी बैठे हुए हैं, चर्चा कर रहे हैं, मेहमान साढ़े बदल रहे हैं, नाल नाल नतीजे भी बदल रहे हैं, ट्रेंड बदल रहे हैं, पर मोदी साहब दे लई सब कुछ बदल रहा, विरोधियों लई कुछ नहीं बदल रहा है। खास पैनल साडा मौजूद है, उन्हां तुहाडा तारुफ करा रहे हैं। गुरप्रीत सिंह ढिल्लो भारतीय जनता पार्टी के बुलारे, ढिल्लो साहब तुहाडा बहुत स्वागत है। डॉक्टर गुरदर्शन सिंह ढिल्लो सिख बुद्धिजी तौर पर साडा मौजूद है इत्थे। डॉक्टर ढिल्लो होरां दा बड़ा लंबा तजर्बा है, इस करी डॉक्टर ढिल्लो होरां नूं सद्दिया सी। पंजाब विच किहड़े मुद्दे आ जिहड़े उह गायब रहे, डॉक्टर ढिल्लो तुहाडा बहुत स्वागत है। जगतार सिंह संघेड़ा आम आदमी पार्टी के बुलारे, संघेड़ा साहब तुहाडा बहुत स्वागत है। आम आदमी पार्टी नूं कित्थे की मिलना सी ते की नहीं मिलिया, उह इहनां तों समझण दी कोशिश करांगे। डॉक्टर मुहम्मद खालिद साहब पोलिटिकल एनालिस्ट तौर पर साडा मौजूद रहेंगे। मुहम्मद खालिद साहब का लंबा तजर्बा हैगा, तो यह चंगी तरह समझते हैं कि मोदी साहब के आने का मतलब की हैगा, तो मोदी साहब जो चले जाते तो उनका मतलब होंगे की सीगा, तो यह खालिद साहब तो समझने की कोशिश करेंगे। खालिद साहब थोड़ा बहुत स्वागत है। राजीव गुदारा साहब इस स्वराज इंडिया तालुक रखते हैं, वो धिर हैगी जी मुद्दे की राजनीति की गल करना चाहती सी, पर मुद्दे की राजनीति के विचाले जो इन्होंने यह कह दिता इन्हों के लीडर ने कि कांग्रेस दा जिहड़ा काम है वह खत्म हो चुक्या है, तो फिर इन्हों समझ की कोशिश करा कि जो इन्होंने पहला कहता से जोगिंद्र यादव हरा ने कि उही सच हो रहा। जी गुदारा साहब थोड़ा बहुत स्वागत है। पहला सवाल भी तुम गुदारा साहब मैं ही करना चाहना है। गुदारा साहब जोगिंद्र यादव हरा ने जो मैं पढ़ता हूँ वो एक एनालिटिक के तौर पर भी बड़ा सही आकलन करते होंगे, सही समीक्षा करते होंगे। जोगिंद्र यादव हरा की जी टिप्पणी हैगी है वह टिप्पणी कांग्रेस इन बिन अज भी ढुकती हैगी है। पहला तो योगेंद्र यादव ने टिप्पणी की कीती उन्हें समझ लेना चाहिए। उन्होंने इलेक्शन जिदन खत्म हो गया आखिरी चरण का, उस तो बाद एक आर्टिकल लिखा जिहड़ा द प्रिंट च छपया। उन्होंने देश दे विच जिहड़े हालात लग रहे सी इस एग्जिट पोल की खबर आने तो पहला छप चुके सी, उहदे बारे उन्होंने कहा कि जो देश भर दे विच गए ने करीब 50 कैंडिडेट्स नूं असीं सपोर्ट कर रहे सी, उत्थे थां थां गए लोगों के, तो फिर जिहड़ा असीं कंपेन चलाया सी हमारा मुद्दा हमारा राष्ट्र हमारा चुनाव, इस करके इस तरह का कंपेन चलाया से उस गए वो आधार पर उन्होंने कहा भी कि हो सकता है। उन्होंने कहा कि NDA की सरकार बनती दिस रही है, हो सकता है BJP कल ही बना ले, इस तो अलावा कि UPA बना लेगी या कांग्रेस बना लेगी ये जा कुछ लग नहीं रहा। फिर उदन डिबेट के उन्होंने जो तो गल हुई कि हूँ जो जे मोदी इस तरह आ रहा, क्योंकि एग्जिट पोल दिखाया जा रहा है मोदी क्लीयर आ रहा, तो साड़ी समझ यह जो असं 2 अक्टूबर 2018 रेजोल्यूशन पास किया कि पहला BJP मोदी की सरकार को हारना चाहिए, यदि हार वास्ते असी पूरी कोशिश करांगे पूरा जोर लावांगे। नंबर टू पर जिहड़ा गठबंधन महागठबंधन या कांग्रेस की जिस तरह की पॉलिटिक्स है ये भी इस देश वास्ते कोई बहुत बेहतर पॉलिटिक्स का नमूना पेश नहीं कर रहे। करना गुरदार साहब तुम एक आर्टिकल भी पढ़िया होगा जोगिंद्र यादव जो लिखा वाई कांग्रेस कांट, उदू बाद एक आर्टिकल उसका जवाब आता सुहास पलिशकर का डियर जोगिंद्र आई डिसएग्री। औजार की लोड़ है, उस पोलिटिकल औजार के तौर पर असं बार बार कांग्रेस को वेखते रहे हैं। हुण लगता है कि कांग्रेस उस औजार के बतौर कुंद हो गई है, इररेलीवेंट हो गई है, उस औजार की तरह काम नहीं कर रही जी BJP को हरा सके, इस करके उस औजार रूपी कांग्रेस को खत्म हो जाना चाहिए। मतलब यह इन्हू जो कांग्रेस मस्ट डाई इन मरण नाल जो वेखिया जाता है इन्हू थोड़ा अड करके वेखने की लड़ है, मेटाफर है ठीक है, इन्हू इस तरह जी आप वेखिए। उन्होंने कहा भी कांग्रेस ने किवें गड़बड़ की, कांग्रेस मेन प्रमुख पोलीटिकल पार्टी मनी जा रही है BJP के खिलाफ, सारे देश के बुद्धिजीवी बहुत सारे लोग जो मोदी को हराना चाहते हैं वो लै दे के फिर कांग्रेस के पाले जाके भुगतते हैं। कांग्रेस इन्नी सारी ऊर्जा इकट्ठी कर लेंदी देश की जी देश के संविधान को बचाने वाली है, देश के बेसिक फैब्रिक को बचाने वाली है, वो ऊर्जा जिनी लेंदी है वो मुकाबले जिहड़ा मोदी को हराने वास्ते जी ऊर्जा है वह उत्पादन बहुत थोड़ा करती है, ताकत इन्नी लै ही नहीं लेंदी है, देंदी वापस देश में थोड़ी है। ये हालत हो गई है, इस हालत दे विच एक नवे अल्टरनेटिव का निर्माण होने की लड़ है, तो कांग्रेस वो वादा इस करके बनती है कि अल्टीमेटली सारी गल असी कांग्रेस नाल जाके खड़े हो जाएंगे। नवा अल्टरनेटिव नवा अल्टरनेटिव कोई अज के दिन कही है कि अल्टरनेटिव है नहीं, पर अल्टरनेटिव के जो आधार होंगे की होंगे किसी अंदोलन तो खड़ा हो गया अल्टरनेटिव आधार की होंगे। आर्टिकल दे विच भी कहा कि 5 साल दे विच कांग्रेस ने कोई बड़ा अंदोलन नहीं चलाया, कोई किसान की गल अंदोलन नहीं चलाया, कोई युवा का अंदोलन नहीं चलाया, तो अल्टीमेटली इलेक्शन किवें लड़ाया हरियाणा के जाति के जाटों को मोबिलाइज करने वास्ते हुड्डा नूं अगे करता है ना, इस तरह का जो तरीका कि आपकी आ जातियां गिण लो आ गिण लो आ गिण लो इस तरह इलेक्शन लड़ दो,
तो मुद्दों की गल ना करो, यह जो तरीका है इस तरह मोदी नहीं हारदा। जिहड़ा असी कहा कि युवा और हिंदू और मुसलमान नहीं, युवा और किसान, ये मुद्दे होने चाहिए ने देश के, दे जो समाज के बेसिक मुद्दे ने उन्होंने लड़ाई होनी चाहिए है। वह मुद्दों की जो लामबंदी होएगी उही मोदी को हराने का अल्टरनेटिव वो उभरेगा। ठीक है, हुण रह गया स्वास्थ्य पॉलिसी करते गल। जे तुम स्वास्थ्य पॉलिसी करते बेस आर्टिकल बहुत गंभीरता पढ़ोगे, उन्होंने भी प्राइमरली जो दो गल्लां कहीयां ने, उन्होंने ये नहीं कहा कि कांग्रेस बहुत बेहतर अल्टरनेटिव हो सकती है या कांग्रेस के बैगेज के जो एमरजेंसी 84 पता नहीं की है, वह सारे भुले भुलिया नहीं जा सकता। जो असं वो याद करते हैं उदो कांग्रेस तो लोग कहते हैं अच्छा फिर तो बीजेपी तो यही ठीक है। हुण अड्ड दायरे ने, जे पंजाब दे विच तुसीं कहो तो कांग्रेस में लोग किवें भुल सकते हैं। हरियाणा के पिंडों में जाके तुसीं गल करो तो जिते खाप पंचायत का बहुत दबदबा सी, वो तो लोगों के खाप करके इन्ना दबाव से कांग्रेस के इनेलो के टाइम, हुण बीजेपी के टाइम है नहीं, वह लोग किवें भुलणगे। पर जे उन्होंने मेवात के हो रही गौरक्षा के नाते जी लिंचिंग है वह याद आएगी, पता लगेगी तो विरोध कर सकते हैं। इस करके स्वास्थ्य पॉलिसी करने क्या मरण जाने वाली गल है, अज के दिन भी बीजेपी के खिलाफ बड़ा अल्टरनेटिव कांग्रेस हले भी है, इस करके संभावना खत्म ना किया जाए। ठीक है, मोहम्मद खालिद साहब, जो राजीव उदारा साहब तो मैं समझने की कोशिश की वो ये कहना चाह रहे हैं कि कांग्रेस को आपका एक एजेंडा तय करना पेगा, कांग्रेस को अपनी विचारधारक लड़ाई वक्री लड़नी पवेगी, ना कि वो लड़ाई लड़नी पवेगी जो बीजेपी लड़ती पी है, बीजेपी के शूज़ में कांग्रेस आपके शूज़ पा रही है। देखो गल हैगी है कि कांग्रेस की आइडियोलॉजी किस चीज़ के उपर खड़ी सी, जिस वेले इन्होंने राज चलाया तो आइडियोलॉजी की सी, सैकुलरिज्म की आइडियोलॉजी सी। आइडियोलॉजी यी कि सारे नाल लैके चलना, आइडियोलॉजी यी कि जिहड़ियां घट गिनती हैं या जिहड़े दबे कुचले हैं उन्हां दी मदद करनी है, उन्हां नूं भी एम्पावरमेंट करनी है, ये बेसिक चीज़ इत्थों शुरू हुई थी। लेकिन हौली हौली की होया कि वह जिहड़ियां सीगियां पावर जिहड़ी सीगी वह पावर सेंट्रलिटी हो गई, वह चीज़ां पिछे हो गई। हुण की होया लेटेस्ट उहदे विच कांग्रेस ने हौली हौली अपनी विचारधारा ही बिल्कुल त्याग दी, और जे एक वड्डा हिंदुत्व का चेहरा हैगा असी सॉफ्ट हिंदुत्व शुरू कर लिया, अगर वो चार मंदिर जाने असी दो मंदिर जाना शुरू करता, ये शो करने वास्ते भी भाई असी भी उही हाँ जो वो है। वो की होया जेडे लोग कांग्रेस के नाल वैसे जुड़े हुए थे विचारधारा की वजह करके, उन्होंने उस चीज़ तो भी त्याग करता भी छोड़ो जी जब दोनों बराबर है तो कितने मर्जी हो करो। इस करके मेरे दिमाग है जी जी दोनों आर्टिकल्स की गल हुई मैं भी पढ़े सके, इन्होंने बेसिक चीज़ ये हैगी है कि कांग्रेस को मुड़ उस विचारधारा ही मजबूत करना चाहिए, जिहड़ी विचारधारा जी हैगी है वह लैके चले सके, चाहे नहरू की विचारधारा है, चाहे वह नहरू कॉन्स्टिट्यूशन की विचारधारा है, चाहे वह विचारधारा हैगी है कि देश को इकट्ठा रखने की जी डिविजिव पॉलिटिक्स है वो अगेंस्ट चलन की विचारधारा है, ये सारिया चीज़ों अगर कांग्रेस कट्ठा लैके चलेगी मेरा ख्याल है कांग्रेस मुड़ अपने उदे ते जा सकती है। सिर्फ राजनीति जिहड़ी हैगी है वो वोटां दी पॉलिटिक्स नहीं होनी चाहिए, सोशल फैब्रिक नूं भी देखना पएगा। एक इलैक्शन या दो इलैक्शन की गल नहीं है, ये देश की भविख की गल है। तुसीं ये देखो भी क्या सारे मिलकर देश नूं उधर ही ले जाना चाहते हैं जिधर बीजेपी RSS ले जाना चाहती है, या तुसीं अपना एक सैपरेट उही एजेंडा रखना चाहते हो जिहड़े एजेंडे ते तुसीं तुर मुड़ तो खड़े सीगे। बहुत बहुत गंभीर मुद्दा हैगा कि कांग्रेस की विचारधारा जिहड़ी वो आपके विचारधारा के एजेंडे तो भटकता नहीं गई हैगी, पर इस सब के विचाले कैप्टन ते सिद्धू साहब नवजोत सिंह सिद्धू के विचाले जिहड़ा रेड़का हैगा उसके विचाले कैप्टन अमरिंदर सिंह का जिहड़ा बयान आया हैगा, पहले वो अपने दर्शकों जरूर सुना दिए फिर डिबेट अगे बतावांगे। Well, I don't think so. ਇੱਦਾਂ ਥੋੜ੍ਹਾ ਆ ਗਿਆ ਹੁਣ ਟੈਲੀਵਿਜ਼ਨ 'ਤੇ, ਤਾਂ ਮੈਂ ਸਵੇਰੇ ਬਿਆਨ ਦਿੱਤਾ ਸੀ, ਕਿਸੇ ਨੇ ਪੁੱਛਿਆ ਸੀ ਪਤਾ ਨਹੀਂ ਕਿਹੜੇ ਟੈਲੀਵਿਜ਼ਨ ਬਟ ਆਈ ਟੈਲ ਯੂ ਮੈਂ ਕਹਿਤਾ ਸੀਗਾ ਉਦੋਂ ਕਿ ਦਿਸ ਇਸ਼ੂ ਆਈ ਸੈਂਟ ਅ ਮੈਸੇਜ ਦੈਟ ਵੈਰੀ ਡੇ ਟੂ ਸੇ ਦੈਟ ਦਿਸ ਮਿਸ ਮੈਂ ਕੋਸਟ ਅਸ ਸਮ ਸੀਟਸ ਮੇ ਬੀ ਇਟ ਇਜ਼ ਕੋਸਟ ਅਸ ਬਠਿੰਡਾ ਬਿਕੋਜ਼ ਬਠਿੰਡੇ 'ਚ ਬਿਆਨ ਦਿੱਤਾ ਸੀ ਇਹਨੇ ਉਹੀ ਮੈਂ ਕਹਿ ਰਿਹਾ ਆਈ ਥਿੰਕ ਇਟਸ ਕੋਸਟ ਅਸ ਬਠਿੰਡਾ what I had said from day one that the era pakistan the army chief de naal apni yaari dikhauni aur jappiyan pauniyan oh sade hindustani is nu bardasht nahi karenge khaas karke sade service nu because roz sade itthe tofane da ya motor fire ya koi machine gun fire hundi aur sade munde marde ne how can it be ke unna oh jehda general hukm dinda hai ਜਿਹੜੇ ਜਵਾਨ ਉੱਥੇ ਉਹਦੇ ਪਾਕਿਸਤਾਨ ਦੇ ਚਲਾਉਂਦੇ ਨੇ ਉਹ ਸਾਡੇ ਬੰਦਿਆਂ ਨੂੰ ਮਰਦੇ ਨੇ ਐਂਡ ਦੈਨ ਵੀ ਗੋ ਐਂਡ ਹੱਗ ਦੈਟ ਫੈਲੋ ਦੈਟ ਇਜ਼ ਨੋਟ ਵੈਲ ਆਈ ਡੋਂਟ ਥਿੰਕ ਸੋ ਇਟ ਕੁਡ ਹੈਵ
ਮੁਹੰਮਦ ਖਾਲਿਦ ਸਾਹਿਬ, ਤੁਸੀਂ ਉਹਨੇ ਗੱਲ ਕਰ ਰਹੇ ਸੀਗੇ ਕਿ ਕਾਂਗਰਸ ਜਿਹੜੀ ਉਹਦੀ ਵਿਚਾਰਧਾਰਾ ਅਸਲ ਵਿੱਚ ਹੈਗੀ ਹੈ, ਉਸਨੂੰ ਵਾਪਸ ਲਿਆਉਣਾ ਪਊਗਾ। ਮੁਹੰਮਦ ਖਾਲਿਦ ਸਾਹਿਬ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਤੁਸੀਂ ਸੁਣ ਰਹੇ ਸੀਗੇ, ਮੈਨੂੰ ਇਹ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਜੋ ਮੋਦੀ ਦੀ ਵਿਚਾਰਧਾਰਾ ਹੈਗੀ ਨੈਸ਼ਨਲਿਜ਼ਮ ਵਾਲੀ, ਉਹਦੇ ਵਿਚਾਲੇ ਜਾ ਰਹੇ ਆ? ਦੇਖੋ, ਨੈਸ਼ਨਲਿਜ਼ਮ ਦੀ ਜਿਹੜੀ ਵਿਚਾਰਧਾਰਾ ਹੈ, ਉਹਦਾ ਜਿਸ ਤਰੀਕੇ ਦੇ ਨਾਲ ਰਾਜਨੀਤੀਕਰਨ ਹੋਇਆ, ਨੈਸ਼ਨਲਿਜ਼ਮ ਦੀ ਵਿਚਾਰਧਾਰਾ ਨੇ ਆਪਾਂ ਵਰਲਡ ਵਾਈਡ ਦੇਖੀਏ ਕਿ ਕਿੰਨਾ ਦੇਸ਼ਾਂ ਨੂੰ ਨੁਕਸਾਨ ਪਹੁੰਚਾਇਆ ਔਰ ਪਹੁੰਚਾ ਰਿਹਾ, ਔਰ ਉਹ ਜਿਹੜੀ ਵਿਚਾਰਧਾਰਾ ਹੈਗੀ ਹੈ ਨੈਸ਼ਨਲਿਜ਼ਮ ਦੀ, ਕਿ ਉਹਨੂੰ ਆਪਾਂ ਵੋਟ ਪੋਲੀਟਿਕਸ ਦੇ ਨਾਲ ਜਾਂ ਡਿਵਿਜ਼ਿਵ ਪੋਲੀਟਿਕਸ ਦੇ ਨਾਲ ਜੋੜ ਕੇ ਦੇਖੀਏ, ਉਹ ਨਹੀਂ ਹੈ। ਨੈਸ਼ਨਲਿਜ਼ਮ ਦਾ ਜਿਹੜਾ ਹੈਗਾ ਇੱਕ ਵਾਈਡਰ ਕੰਸੈਪਟ ਹੈ। ਜਿੱਥੇ ਤੱਕ ਆਪਣੇ ਕੈਪਟਨ ਸਾਹਿਬ ਦੀ ਗੱਲ ਹੈਗੀ ਹੈ, ਕੈਪਟਨ ਸਾਹਿਬ ਇੱਕ ਸਪੈਸੀਫਿਕ ਇੰਸੀਡੈਂਟ ਦੀ ਗੱਲ ਕਰ ਰਹੇ ਹਾਂ। ਉਸ ਇੰਸੀਡੈਂਟ ਦੇ ਬਾਰੇ ਪਿਛਲੇ 6 ਮਹੀਨਿਆਂ ਤੋਂ, ਬਲਕਿ ਸਾਲ ਤੋਂ, ਜਦੋਂ ਇਹ ਹੋਇਆ ਸੀਗਾ, ਜਿਸ ਵੇਲੇ ਸਿੱਧੂ ਉੱਥੇ ਗਿਆ ਅਤੇ ਜੱਫੀ ਪਾਈ ਉੱਥੇ ਦੇ ਆਰਮੀ ਚੀਫ ਨਾਲ, ਉਸ ਵੇਲੇ ਤੋਂ ਅਸੀਂ ਸੈਂਕੜੇ ਬਾਰੇ ਚੀਜ਼ ਡਿਸਕਸ ਕਰ ਚੁੱਕੇ ਹਾਂ। ਉਹ ਜਿਹੜਾ ਹੈਗਾ ਉਸ ਇਸ਼ੂ ਦੀ ਵਜ੍ਹਾ ਕਰਕੇ ਨਹੀਂ ਹੋਇਆ, ਲੇਕਿਨ ਤੁਸੀਂ ਇਹ ਦੇਖੋ ਨਾ ਵੀ ਓਵਰਆਲ ਪੂਰੇ ਕੰਟਰੀ 'ਚ ਕੀ ਹੋ ਰਿਹਾ। ਉਸ ਜੋ ਕੁਛ ਕੰਟਰੀ 'ਚ ਹੋ ਗਿਆ ਉਹਦਾ ਹਿੱਸਾ ਇਹ ਇੱਕ ਹੈਗਾ। ਇੱਕ ਸਪੈਸੀਫਿਕ ਸੀਟ ਦੇ ਵਿੱਚ ਮੈਂ ਇਸ ਚੀਜ਼ ਨਾਲ ਐਗਰੀ ਨਹੀਂ ਕਰਦਾ ਕਿ ਨਵਜੋਤ ਸਿੱਧੂ ਨੇ ਸਿਰਫ ਇੱਕ ਦਿਨ ਪਹਿਲਾਂ ਜੇ ਇੱਕ ਬਿਆਨ ਦੇ ਦਿੱਤਾ ਉਹਦੇ ਨਾਲ ਹਜ਼ਾਰਾਂ ਲੱਖਾਂ ਵੋਟ ਜਿਹੜੇ ਸੀਗੇ ਟੁੱਟ ਗਏ। ਮੈਂ ਇਸ ਚੀਜ਼ ਨਾਲ ਐਗਰੀ ਨਹੀਂ, ਮੈਂ ਉਸ ਬਿਆਨ ਦਾ ਜ਼ਿਕਰ ਨਹੀਂ ਕਰ ਰਿਹਾ ਜੋ ਕੈਪਟਨ ਅਮਰਿੰਦਰ ਸਿੰਘ ਜੱਫੀ ਵਾਲੀ ਗੱਲ ਕਹਿ ਰਹੇ ਆ। ਹਾਂ, ਉਹ ਮੋਦੀ ਸਾਹਿਬ ਦੇ ਨੈਸ਼ਨਲਿਜ਼ਮ ਦੇ ਏਜੰਡੇ ਨੂੰ ਫਿੱਟ ਬੈਠਦੀ ਪਈ ਹੈ। ਮੈਂ ਤੁਹਾਨੂੰ ਦੱਸਦਾ ਕਿ ਜਿੱਥੇ ਤੱਕ ਉਹ ਜੱਫੀ ਦੀ ਗੱਲ ਹੈ, ਉਹ ਜੱਫੀ ਜਿਹੜੀ ਸੀਗੀ ਆਪਾਂ ਨੇ ਦੇਖੀ ਹੈ ਸਾਰਿਆਂ ਨੇ, ਉਹ ਕੋਈ ਡੈਲੀਬਰੇਟ ਅਟੈਂਪਟ ਨਹੀਂ ਸੀਗੀ ਜੱਫੀ ਪਾਉਣ ਦੀ। ਜਿਸ ਵੇਲੇ ਉਹਨਾਂ ਨੇ ਕਿਹਾ ਕਿ ਅਸੀਂ ਕਰਤਾਰਪੁਰ ਕੋਰੀਡੋਰ ਖੋਲ੍ਹਣਾ ਹੈ, ਔਰ ਉਹਨੇ ਉੱਠ ਕੇ ਮਿਲੇ, ਤਾਂ ਉਸ ਵੇਲੇ ਔਨ ਦਾ ਸਪਰ ਆਫ ਦਾ ਮੂਵਮੈਂਟ ਉਹ ਸੀਗੀ। ਇਹ ਕੋਈ ਸੋਚੀ ਸਮਝੀ ਚਾਲ ਹੋਵੇ ਜਾਂ ਇਹ ਹੋਵੇ, ਇਸ ਤਰ੍ਹਾਂ ਦੀ ਸਿੱਧੂ ਦੀ ਕੋਈ ਗੱਲ ਨਹੀਂ ਸੀਗੀ। ਉਹ ਇਸ ਚੀਜ਼ ਨੂੰ ਡਿਫੈਂਡ ਵੀ ਕਰ ਚੁੱਕੇ ਹਾਂ। ਹਾਂ, ਉਹਦਾ ਕ੍ਰਿਟਿਸਿਜ਼ਮ ਹੋਇਆ, ਉਹਦਾ ਕਾਊਂਟਰ ਰਿਐਕਸ਼ਨ ਹੋਇਆ, ਉਹ ਆਪਾਂ ਦੇਖਿਆ ਉਹਦਾ ਬਹੁਤ ਜ਼ਿਆਦਾ ਪੋਲੀਟੀਕਲ ਕੈਪੀਟਲ ਉਹਦੇ ਵਿੱਚੋਂ ਵਿਰੋਧੀ ਪਾਰਟੀਆਂ ਨੇ ਜਾਂ ਬੀਜੇਪੀ ਨੇ ਹੋਰ ਨੇ ਨਿਕਲ ਕੱਢੀ। ਠੀਕ ਹੈ, ਡਾਕਟਰ ਲੋ, ਮੈਂ ਸਿਆਸੀ ਪਾਰਟੀਆਂ ਕੋਲ ਬਾਹਰ ਜਾਊਂਗਾ, ਪਹਿਲਾਂ ਤੁਹਾਡੇ ਤੋਂ ਪੁੱਛਿਆ। ਡਾਕਟਰ ਲੋ, ਇਹ ਜੱਫੀ ਪਾਕਿਸਤਾਨ ਨੂੰ, ਪਾਕਿਸਤਾਨ ਦੇ ਨਾਲ ਹੱਥ ਮਿਲਾਉਣਾ, ਪਾਕਿਸਤਾਨ ਨਾਲ ਜੱਫੀ ਪਾਉਣਾ, ਇਹ ਸਾਡੀ ਸਿਆਸਤ ਦਾ ਹਿੱਸਾ ਕਿਉਂ ਬਣਦਾ ਜਾ ਰਿਹਾ? ਦੇਖੋ, ਬੜੀ ਰਿਡੀਕੁਲਸ ਗੱਲ ਹੈ। ਹੁਣ ਆ ਬੈਠੇ, ਮੈਂ ਇਹਨਾਂ ਨੂੰ ਜਾਣਦਾ ਨਹੀਂ, ਕਦੇ ਮਿਲਿਆ ਨਹੀਂ। ਇਫ ਹੀ ਇੰਬਰੇਸਿਸ ਮੀ, ਆਈ ਵੁੱਡ ਸੇ ਯੂ ਗੋ ਆਊਟ, ਆਈ ਵਿਲ ਥਰੋ ਹਿਮ, ਐਗਜ਼ੈਕਟਲੀ, ਆਈ ਵਿਲ ਆਲਸੋ ਇੰਬਰੇਸ ਹਿਮ। ਇਹ ਇੱਕ ਸਪੋਂਟੇਨੀਅਸ ਐਕਟ ਹੈ ਜਿਹੜਾ ਔਨ ਦੀ ਸਪਰ ਆਫ ਦਾ ਮੂਵਮੈਂਟ ਹੋਇਆ। ਉਸ ਦੇ ਵਿੱਚ ਉਸਨੇ ਉਸਨੂੰ ਜੱਫੀ ਪਾ ਲਈ, ਉਹਨੇ ਉਹਨੂੰ ਜੱਫੀ ਪਾ ਲਈ। ਕਿਹੜਾ ਅਸਮਾਨ ਗਿਰ ਗਿਆ, ਕਿਹੜਾ ਤੂਫਾਨ ਆ ਗਿਆ, ਕਿਹੜਾ ਭੁਚਾਲ ਆ ਗਿਆ, ਐਵੇਂ ਉਸਨੂੰ ਮੇਕਿੰਗ ਮਾਊਂਟੇਨ ਆਫ ਦੀ ਮੋਲ ਹਿੱਲ, ਮਤਲਬ ਇਸ ਕਿਸਮ ਦੀ ਗੱਲ ਪੋਲੀਟੀਕਲੀ ਕੀਤੀ ਜਾ ਰਹੀ ਹੈ। ਹੁਣ ਗੱਲ ਹੈ ਕੌਣ ਜਿੱਤਿਆ, ਕੌਣ ਹਾਰਿਆ। ਮੈਂ ਸਮਝਦਾ ਦੇਸ਼ ਹਾਰਿਆ, ਬਾਕੀ ਬੀਜੇਪੀ ਜਿੱਤੀ ਆ ਜਾਂ ਮੋਦੀ ਜਿੱਤਿਆ ਜਾਂ RSS ਜਿੱਤੀ ਆ, ਦੈਟ ਇਜ਼ ਦੇਅਰ। ਕਿਵੇਂ ਇਹਦਾ ਕੀ ਮਤਲਬ, ਹਾਊ ਡੂ ਵੀ ਅੰਡਰਸਟੈਂਡ, ਹਾਊ ਡੂ ਵੀ ਰਿਐਕਟ ਟੂ ਦੈਟ? ਜਿਹੜੀਆਂ ਘੱਟ ਗਿਣਤੀਆਂ ਜਿਹਦੇ ਵਿੱਚ ਖਾਸ ਤੌਰ 'ਤੇ ਸਿੱਖ ਆ, ਮੁਸਲਮਾਨ ਆ, ਈਸਾਈ ਆ, ਬੋਧੀ ਆ, ਜੈਨੀ ਆ, ਹੋਰ ਦੂਜੀਆਂ ਘੱਟ ਗਿਣਤੀਆਂ, ਉਹ ਇੱਕ ਇੰਸ਼ੋਰੈਂਸ 'ਤੇ ਇਸ ਮੁਲਕ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਜੋੜਿਆ, ਲਿਆਂਦਾ, ਯੂਨੀਫਿਕੇਸ਼ਨ ਕੀਤੀ। ਔਰ ਉਹ ਇੰਸ਼ੋਰੈਂਸ ਦਿੱਤੀ ਗਈ ਥਰੂ ਦੀ ਕੰਸਟੀਟਿਊਸ਼ਨ ਆਫ ਇੰਡੀਆ, ਵੀ ਤੁਹਾਡਾ ਕਲਚਰ, ਤੁਹਾਡੀ ਲੈਂਗੁਏਜ, ਤੁਹਾਡੀਆਂ ਰਿਲੀਜੀਅਸ ਪ੍ਰੈਕਟਿਸਿਸ ਐਂਡ ਟ੍ਰੈਡੀਸ਼ਨਸ ਵੁੱਡ ਬੀ ਪ੍ਰੋਟੈਕਟਡ ਐਂਡ ਸ਼ੈਲਟਰਡ। ਲੇਕਿਨ ਅੱਜ ਜਿਸ ਕਿਸਮ ਦੀ ਪੋਲੀਟਿਕਸ ਇਸ ਮੁਲਕ ਦੇ ਵਿੱਚ ਖੇਲੀ ਜਾ ਰਹੀ ਆ, ਔਰ ਮੋਦੀ ਨਹੀਂ ਖੇਲ ਰਿਹਾ, ਮੋਦੀ ਇੱਕ ਮਖੌਟਾ ਹੈ ਕਾਰਪੋਰੇਟ ਵਰਲਡ ਦਾ। ਕਾਰਪੋਰੇਟ ਵਰਲਡ, ਮਾਫ ਕਰਨਾ, ਮੈਂ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਡਾਕਟਰ, ਜਿਹੜੇ ਗੁਰਪ੍ਰੀਤ ਢਿੱਲੋਂ, ਮੈਂ ਆ ਰਿਹਾ ਗੁਰਪ੍ਰੀਤ ਢਿੱਲੋਂ, ਮੈਨੂੰ ਲੱਗਦਾ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਗੁਰਪ੍ਰੀਤ ਢਿੱਲੋਂ ਪੂਰਾ ਮੌਕਾ ਮਿਲੂਗਾ, ਇਹੋ ਜਿਹਾ ਬਿਠਾ ਕੇ ਗੁਰਪ੍ਰੀਤ ਢਿੱਲੋਂ, ਗੁਰਪ੍ਰੀਤ ਢਿੱਲੋਂ ਸੀਟਾਂ ਉਧਰ ਕਿੰਨੀਆਂ, ਗੁਰਪ੍ਰੀਤ ਢਿੱਲੋਂ ਇੱਕ ਮਿੰਟ, ਗੁਰਪ੍ਰੀਤ ਢਿੱਲੋਂ ਤੁਸੀਂ ਥੋੜੀ ਡਿਸਾਈਡ ਕਰੋਗੇ ਕੀ ਡਿਬੇਟ ਕਰਨੀ ਹੈ। ਮੈਂ ਜਿਹੜਾ ਸਵਾਲ ਕਰਾਂ, ਤੁਹਾਨੂੰ ਪੂਰਾ ਮੌਕਾ ਮਿਲੂਗਾ ਗੁਰਪ੍ਰੀਤ ਢਿੱਲੋਂ, ਆ ਰਿਹਾ ਮੈਂ ਤੁਹਾਡੇ ਕੋਲੇ। ਕੋਈ ਹੋਰ ਪਾਰਟੀ ਨੂੰ ਬਿਲੋਂਗ ਕਰਦਾ, ਚਲੋ ਤੁਸੀਂ ਆਪਣਾ ਵਿਚਾਰ ਰੱਖੋ, ਫਿਰ ਮੈਂ ਜਵਾਬ ਦੇਣਾ ਸਾਰਿਆਂ ਦਾ ਇੱਕ ਇੱਕ ਕਰਕੇ। ਮੈਂ ਆਈ ਐਮ ਏ ਸਿੱਖ, ਬੋਰਨ ਸਿੱਖ, ਪ੍ਰੈਕਟਿਸਿੰਗ ਸਿੱਖ, ਲਿਵਿੰਗ ਸਿੱਖ ਐਂਡ ਡਾਈ ਐਜ਼ ਏ ਸਿੱਖ, ਲੈਟ ਮੀ ਟੈਲ ਯੂ ਵਨ ਥਿੰਗ। ਤੋ ਇਸ ਕਿਸਮ ਦੀ ਜਿਹੜੀ ਪੋਲੀਟਿਕਸ ਆ, ਹੁਣ ਇਸ ਦਾ ਇੱਕ ਹੋਰ ਮੈਂ ਤੁਹਾਨੂੰ ਫੈਕਟ ਦੇ ਰਿਹਾ ਵਿੱਚ, ਨੋ ਬਡੀ ਕੈਨ ਡਿਨਾਈ, ਜਿਹੜੀ ਟਰੰਪ ਦੀ ਇਲੈਕਸ਼ਨ ਹੋਈ ਆ ਅਮੈਰੀਕਾ 'ਚ, ਦੈਟ ਇਜ਼ ਵਨ ਆਫ ਦੀ, ਦੈਟ ਇਜ਼ ਦਾ ਰਿਚੈਸਟ ਕੰਟਰੀ ਇਨ ਦਾ ਵਰਲਡ, $6 billion ਖਰਚ ਹੋਇਆ। ਆਹ ਜਿਹੜੀ ਹੁਣ ਇਲੈਕਸ਼ਨ ਹੋਈ ਆ, $8 billion ਖਰਚ ਕੀਤਾ ਬੀਜੇਪੀ ਨੇ, $8 billion।
poorest of the poor country like India, जिथे 22 करोड़ आदमियों नू दो वेले दी रोटी नहीं मिलती, हिंदुस्तान दी बेइज्जती करन नू बैठ जाओ, फिर किना बुद्धि जीवी वर्ग मैनू हुण गल कहण दिओ जां तां मैं गोरपिटेलो सुन लो ना जाना तुसी बोल लो गोरपिटेलो मैं आ रहा तुहाडे कोल ना ਮੈਂ ਤੁਹਾਨੂੰ ਫੈਕਟ ਦੇ ਰਿਹਾ ਫੈਕਟ ਨਹੀਂ ਤੁਸੀਂ ਦੇਸ਼ ਨੂੰ ਗੁੰਮਰਾਹ ਕਰਦੇ ਹੋ ਇਹੋ ਜਿਹੀ ਗੱਲਾਂ ਕਰਕੇ ਤੁਸੀਂ ਕਰੈਕਟ ਕਰ ਦਿਓ ਨਾ ਜਿੱਥੇ ਗਲਤ ਉਹਨੂੰ ਕਰੈਕਟ ਕਰ ਦਿਓ ਤੁਸੀਂ ਗੁਰਪ੍ਰੀਤ ਲੋ ਆਪਣੀ ਗੱਲ ਪੂਰੀ ਕਰੋ ਤੁਸੀਂ ਫਟਾਫਟ ਮਿਸਟਰ ਰਾਏ ਜਿਹੜਾ ਕਿ ਪ੍ਰਾਈਮ ਮਿਨਿਸਟਰ ਸੈਕਟਰੀਏਟ ਇਕਨੋਮਿਕ ਐਡਵਾਈਜ਼ਰ ਟੂ ਦੀ ਗਵਰਨਮੈਂਟ ਆਫ ਇੰਡੀਆ ਐਟ ਪ੍ਰੈਜ਼ੈਂਟ ਅੰਡਰ ਪ੍ਰਾਈਮ ਮਿਨਿਸਟਰ ਮੋਦੀ ਉਸ ਨੇ ਇੱਕ ਸਟੇਟਮੈਂਟ ਦਿੱਤੀ ਹੈ NDTV ਨੂੰ ਜਿਸ ਸਟੇਟਮੈਂਟ ਦੇ ਉਹਨੇ ਕਲੀਅਰ ਕੀਤਾ ਕਿ ਇਸ ਕਿਸਮ ਦੀ ਇਕਨੋਮੀ ਖਰਾਬ ਹੋ ਚੁੱਕੀ ਹੈ ਇਸ ਮੁਲਕ ਦੀ ਆਉਂਦੇ ਜਿਹੜੇ 4-5 ਸਾਲ ਆ ਉਹ ਬੜੇ ਭਿਆਨਕ ਹੋਣਗੇ ਇਸ ਮੁਲਕ ਦੇ ਲਈ ਔਰ ਉਸ ਦੇ ਵਿੱਚ ਖਾਸ ਤੌਰ 'ਤੇ ਜਿਹੜੀ ਮਿਡਲ ਕਲਾਸ ਅੰਡਰ ਅਪਰ ਮਿਡਲ ਕਲਾਸ ਆ ਉਸ ਦੀ ਸਿਕਿਉਰਿਟੀ ਅਤੇ ਸੇਫਟੀ ਦਾ ਵੀ ਕੁਐਸਚਨ ਆ ਲੋਕ ਚਲੋ ਮੈਂ ਤੁਹਾਨੂੰ ਥੋੜ੍ਹੀ ਅਪਡੇਟ ਦੱਸਦਾ ਅੰਮ੍ਰਿਤਸਰ ਤੋਂ ਕਾਂਗਰਸ ਦੇ ਗੁਰਜੀਤ ਔਜਲਾ ਜਿੱਤ ਗਏ ਆਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਮਨੀਸ਼ ਤਿਵਾੜੀ ਉਹਨਾਂ ਨੂੰ ਡਿਕਲੇਅਰ ਕਰ ਦਿੱਤਾ ਗਿਆ ਉਹ ਜਿੱਤ ਗਏ ਹੈਗੇ ਆ ਬਠਿੰਡਾ ਤੋਂ ਅਕਾਲੀ ਦਲ ਦੀ ਹਰ ਸਿੰਘ ਬਾਦਲ ਉਹਨਾਂ ਦੀ ਵੀ ਜਿੱਤ ਜਿਹੜੀ ਡਿਕਲੇਅਰ ਕਰ ਦਿੱਤੀ ਗਈ ਹੈਗੀ ਆ ਫਾਈਟ ਬੜੀ ਜ਼ਬਰਦਸਤ ਸੀਗੀ ਇੱਥੇ ਬਠਿੰਡਾ ਹੌਟ ਸੀਟ ਆ ਅਤੇ ਇੱਥੇ ਅਕਾਲੀ ਦਲ ਦੀ ਹਰ ਸਿੰਘ ਬਾਦਲ ਉਹ ਜਿੱਤ ਗਿਆ ਫਰੀਦਕੋਟ ਤੋਂ ਕਾਂਗਰਸ ਦੇ ਮੁਹੰਮਦ ਸਦੀਕ ਦੀ ਜਿੱਤ ਹੋਈ ਆ ਇਹ ਨਤੀਜੇ ਸਾਡੇ ਕੋਲ ਆ ਰਹੇ ਨਾਲ ਨਾਲ ਅਸੀਂ ਨਤੀਜਿਆਂ ਦਾ ਵੀ ਜ਼ਿਕਰ ਕਰ ਰਹੇ ਹੈਗੇ ਆ ਡਾਟੇ ਲੋ ਨੈਸ਼ਨਲਿਜ਼ਮ ਦੀ ਗੱਲ ਹੋਈ ਆ ਨੈਸ਼ਨਲਿਜ਼ਮ ਇੱਕ ਭਿਆਨਕ ਭੂਤ ਆ ਜਿਸ ਨੇ ਫਸਟ ਵਰਲਡ ਵਾਰ ਅਤੇ ਸੈਕਿੰਡ ਵਰਲਡ ਵਾਰ ਦੇ ਵਿੱਚ 3 ਕਰੋੜ ਫਸਟ ਵਰਲਡ ਵਾਰ 'ਚ ਲੋਕ ਮਰੇ ਆ 6 ਕਰੋੜ ਮਰੇ ਆ ਸੈਕਿੰਡ ਵਰਲਡ ਵਾਰ ਦੇ ਵਿੱਚ ਕਿਸ ਇਸ਼ੂ 'ਤੇ ਲੜੀ ਗਈ ਆ ਫਸਟ ਵਰਲਡ ਵਾਰ ਕਿਸ ਇਸ਼ੂ 'ਤੇ ਲੜੀ ਗਈ ਆ ਸੈਕਿੰਡ ਵਰਲਡ ਵਾਰ ਨੈਸ਼ਨਲਿਜ਼ਮ ਦੇ ਇਸ਼ੂ 'ਤੇ ਲੜੀ ਗਈ ਆ ਔਰ ਉਹ ਨੈਸ਼ਨਲਿਜ਼ਮ ਅੱਜ ਹਿੰਦੁਸਤਾਨ ਦੇ ਵਿੱਚ ਉਹਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਔਰ ਉਸ ਦੀ ਆੜ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਜਿਹੜੀਆਂ ਮਾਈਨੋਰਟੀਜ਼ ਆ ਉਹਨਾਂ ਨੂੰ ਸਪਰੈਸ ਕੀਤਾ ਜਾ ਰਿਹਾ ਹੈ ਮੈਂ ਤੁਹਾਡੇ ਸਵਾਲ ਤੇ ਆ ਰਿਹਾ ਗੁਰਪ੍ਰੀਤ ਢਿੱਲੋਂ ਹੁਣ ਇਸ ਸਵਾਲ ਦਾ ਜਵਾਬ ਡਾਕਟਰ ਢਿੱਲੋਂ ਚੱਕ ਰਹੇ ਹੈਗੇ ਆ ਕਿ ਮਾਈਨੋਰਟੀਜ਼ ਲਈ ਖਤਰਾ ਹੈਗਾ ਇਸ ਸਵਾਲ ਦਾ ਜਵਾਬ ਇੰਨਾ ਨੈਗੇਟਿਵਿਟੀ ਨਾਲ ਭਰਿਆ ਮੈਂ ਅੱਜ ਪਹਿਲੀ ਵਾਰੀ ਵੇਖਿਆ ਡਾਕਟਰ ਢਿੱਲੋਂ ਨੂੰ ਮੈਂ ਪਹਿਲੀ ਵਾਰ ਮਿਲਿਆ ਚਲੋ ਮਿਲਿਆ ਤਾਂ ਹੁਣ ਜਿਹੜਾ ਅੱਜ ਇਹਨਾਂ ਨੇ ਬਿਆਨ ਦਿੱਤੇ ਨੇ ਸਬਕਾ ਸਾਥ ਸਬਕਾ ਵਿਕਾਸ ਲੈ ਕੇ ਇੱਕ ਨਾਰੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਰਿੰਦਰ ਮੋਦੀ ਦੀ ਚੱਲ ਰਹੀ ਹੈ ਔਰ ਚੱਲੀ ਹੈ ਪੂਰੇ 5 ਸਾਲਾਂ ਦੇ ਵਿੱਚ ਕੋਈ ਇਹੋ ਜਿਹਾ ਇਸ਼ੂ ਨਹੀਂ ਇਹ ਅੱਜ ਗੱਲ ਕਰਦੇ ਨੇ 1984 ਕਿਹਨੇ ਕੀਤਾ ਸੀ ਕਾਂਗਰਸ ਨੇ 1984 ਕਰਨ ਵਾਲਿਆਂ ਨੂੰ ਇਹ ਕਲੀਨ ਚਿੱਟ ਦਿੰਦੇ ਨੇ ਔਰ ਅੱਜ ਕਹਿੰਦੇ ਨੇ ਕਿ BJP ਜਿਹੜੀ ਹੈ ਮਾਈਨੋਰਟੀ ਦੇ ਖਿਲਾਫ ਹੈ BJP ਨੂੰ ਅੱਜ ਮੁਸਲਮਾਨ ਭਰਾ ਵੀ ਵੋਟ ਦੇ ਰਹੇ ਨੇ ਔਰ ਤੁਸੀਂ ਦੇਖਿਆ ਹੋਣਾ ਬਹੁਤ ਜਗ੍ਹਾ ਐਸੀਆਂ ਨੇ ਜਿੱਥੇ ਬਹੁ ਗਿਣਤੀ ਮੁਸਲਮਾਨ ਏਰੀਆ ਹੈ ਔਰ ਉਹਦੇ ਵਿੱਚ ਲੇਡੀਜ਼ ਨੇ ਔਰ ਜੈਂਟਸ ਨੇ ਦੋਵਾਂ ਨੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਵੋਟਾਂ ਦਿੱਤੀਆਂ ਉਹਦਾ ਕਾਰਨ ਇੱਕ ਮਿੰਟ ਉਹਦਾ ਕਾਰਨ ਇਹ ਹੈ ਕਿ 5 ਸਾਲਾਂ ਦੇ ਵਿੱਚ ਉਹ ਫੀਲ ਕੀਤਾ ਇੱਕ ਹਰ ਬੰਦੇ ਨੇ ਇੱਕ ਹਰ ਧਰਮ ਦੇ ਬੰਦੇ ਨੇ ਗੁਰਪ੍ਰੀਤ ਜੀ ਮਾਈਨੋਰਟੀ ਦਾ ਸਵਾਲ ਆ ਰਿਹਾ ਹੈ ਫਿਰ 2002 ਦਾ ਵੀ ਜ਼ਿਕਰ ਹੋਵੇ ਸ੍ਰੀਮਾਨ ਜੀ ਕਰਾਂਗੇ ਮੈਨੂੰ ਸੁਣ ਲਓ ਗੁਰਪ੍ਰੀਤ ਜੀ ਸੁਣ ਲਓ 5-5 7-7 ਮਿੰਟ ਦਿੱਤੇ ਤੁਹਾਨੂੰ ਪੂਰਾ ਟਾਈਮ ਮਿਲੂਗਾ ਪੂਰਾ ਟਾਈਮ ਗੁਰਪ੍ਰੀਤ ਜੀ ਤੁਹਾਨੂੰ ਪੂਰਾ ਟਾਈਮ ਮਿਲੂਗਾ ਤੁਸੀਂ ਜਿੱਤ ਹਾਸਲ ਕੀਤੀ ਹੈ ਮੈਂਡੇਟ ਮਿਲਿਆ ਤੁਹਾਨੂੰ ਲੋਕਾਂ ਦਾ ਸਵਾਲ ਇਹ ਹੈ ਮੈਂਡੇਟ ਮਿਲਿਆ ਦੇ ਉੱਤੇ ਇਹੋ ਜਿਹੇ ਕਮੈਂਟ ਦਿੱਤੇ ਜਾ ਰਹੇ ਨੇ ਵੀ ਗੁਰਪ੍ਰੀਤ ਜੀ ਗੁਰਪ੍ਰੀਤ ਜੀ ਪੈਸੇ ਖਰਚ ਹੋ ਗਏ ਤਾਂ ਪਹਿਲਾਂ ਨਹੀਂ ਪਤਾ ਪੈਸੇ ਪਹਿਲਾਂ ਨਹੀਂ ਖਰਚ ਹੁੰਦੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਹਰ ਵਰਗ ਨੇ ਹਰ ਇੱਕ ਏਜ ਗਰੁੱਪ ਨੇ ਹਰ ਇੱਕ ਕੀ ਕਹਿੰਦੇ ਚਾਹੇ ਅਗੜਿਆ ਚਾਹੇ ਪਿਛੜਿਆ ਚਾਹੇ ਜਿੱਦਾਂ ਮਤਲਬ ਹਰ ਕਹਿ ਲਓ ਕੈਟੇਗਰੀ ਹਰ ਧਰਮ ਦਾ ਬੰਦਾ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਆ ਕੇ ਖੜਾ ਹੋਇਆ ਕੁਛ ਸੋ ਕਾਲਡ ਬੁੱਧੀਜੀਵੀ ਇਹ ਗੱਲ ਕਹਿ ਸਕਦੇ ਨੇ ਕਿ ਨਹੀਂ ਜੀ ਉਹ ਇੱਥੇ ਸਟੂਡੀਓ 'ਚ ਬੈਠ ਕੇ ਆਪਾਂ ਜਿਵੇਂ ਮਰਜ਼ੀ ਕਮਾਈ ਜਾਈਏ ਡਾਇਲ ਕਰੀ ਜਾਈਏ ਲੋਕਾਂ ਨੂੰ ਗੁੰਮਰਾਹ ਕਰੀ ਜਾਈਏ ਦੇਸ਼ ਨੂੰ ਗੁੰਮਰਾਹ ਕਰੀਏ ਪੂਰੀ ਕੰਟਰੀ ਨੂੰ ਗੁੰਮਰਾਹ ਕਰੀਏ ਕਿ ਹਿੰਦੁਸਤਾਨ ਦੀ ਛਵੀ ਖਰਾਬ ਕਰਨ ਲਈ ਇਹੋ ਜਿਹੇ ਬਿਆਨ ਜਿਹੜੇ ਦਿੱਤੇ ਜਾ ਰਹੇ ਔਰ ਮੈਂ ਇਹ ਗੱਲ ਕਹਾਂ ਜਿੰਨੀਆਂ ਗਾਲਾਂ ਇਹਨਾਂ ਨੇ ਜਿੰਨੀਆਂ ਗਾਲਾਂ ਓਪੋਜੀਸ਼ਨ ਨੇ ਨਰਿੰਦਰ ਮੋਦੀ ਨੂੰ ਕੱਢੀਆਂ ਜਿੰਨਾ ਇਹਨਾਂ ਨੇ ਗਲਤ ਬਿਆਨੀਆਂ ਕੀਤੀਆਂ ਨੇ ਇੱਕ ਉਹ ਸਾਧੂ ਬੰਦਾ ਇੱਕ ਇਮਾਨਦਾਰ ਵਿਅਕਤੀ ਜਿਹੜਾ ਮਿਹਨਤੀ ਵਿਅਕਤੀ ਪੂਰਾ 18-18 ਘੰਟੇ ਕੰਮ ਕਰਨ ਵਾਲਾ ਉਹਨੂੰ ਆ ਰਾਹੁਲ ਗਾਂਧੀ ਕਹਿੰਦਾ ਚੌਕੀਦਾਰ ਚੋਰ ਹੈ ਔਰ ਉਹਦਾ ਮੈਂ ਪਹਿਲਾਂ ਵੀ ਸਟੂਡੀਓ ਤੁਹਾਡੇ 'ਚ ਵੀ ਸ਼ਾਇਦ ਇਹ ਗੱਲ ਕੀਤੀ ਸੀ ਕਿ ਇਹ ਤੁਹਾਡੇ ਬੈਕਫਾਇਰ ਕਰੇਗਾ ਤੁਸੀਂ ਜਿੰਨਾ ਇਹ ਜ਼ਿਆਦਾ ਭੰਡੀ ਪ੍ਰਚਾਰ ਕਰ ਰਹੇ ਹੋ ਨਾ ਮੋਦੀ ਨੂੰ ਗਾਲਾਂ ਕੱਢ ਰਹੇ ਹੋ ਜਿੰਨਾ ਚਿੱਕੜ ਸੁੱਟ ਰਹੇ ਹੋ ਓਨਾ ਹੀ ਕਮਲ ਜ਼ਿਆਦਾ ਖੜਨਾ ਲੋਕਾਂ ਨੇ ਉਸ ਚੀਜ਼ ਦਾ ਬਦਲਾ ਲਿਆ ਕਿ ਤੁਸੀਂ ਇੱਕ ਇਮਾਨਦਾਰ ਵਿਅਕਤੀ ਨੂੰ ਇਹੋ ਜਿਹਾ ਬਕਵਾਸ ਕੀਤਾ ਉਹਦਾ ਬਦਲਾ ਲਿਆ ਜਾਏਗਾ ਔਰ ਲਿਆ ਉਹਨਾਂ ਨੇ ਆਹ ਜਿਹੜੀ ਅੱਜ ਵੋਟਿੰਗ ਹੋਈ ਹੈ ਇਹ ਕਰਾਰਾ ਥੱਪੜ ਵੱਜਾ ਵਾਪਸ ਜਿਹੜਾ ਆਪਰੇਸ਼ਨ ਜੈਤਾਰ ਸੰਘੜਾ ਜੈਤਾਰ ਸੰਘੜਾ ਇਹ ਮੋਦੀ ਸਾਹਿਬ ਦੇ ਖਿਲਾਫ ਜਿਹੜੀ ਨੈਗੇਟਿਵ ਪੋਲਿਟਿਕਸ ਹੋਈ ਆ ਉਹ ਉਸ ਕਰਕੇ ਉਹਨਾਂ ਵੱਡੇ ਜੈਤਾਰ ਸੰਘੜਾ ਨਹੀਂ ਇਹ ਤਾਂ ਕੋਈ ਤਲਕਾਤ ਨਹੀਂ ਇਹ ਤਾਂ ਪਹਿਲੀ ਗੱਲ ਰਿਜ਼ਲਟ ਦੱਸਦਾ ਜੀ ਸਾਰਾ ਮੋਦੀ ਦੇ ਨਾਲ ਖੜਾ ਸਾਰਾ ਦੇਸ਼ ਅੱਜ ਦੇਖੋ ਜਿਹੜੀ ਗੱਲ ਕੁਝ ਸੋ ਕਾਲਡ ਬੰਦੇ ਆ ਜਿਹੜੇ ਅੱਜ ਇਹੋ ਜੀਆਂ ਗੱਲਾਂ ਕਰਦੇ ਨੇ ਜੋ ਰਿਐਲਿਟੀ ਆ ਸਾਹਮਣੇ ਦਿਸਦੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪੁਰਾਣਾ ਜਿਹੜਾ ਮੈਨੀਫੈਸਟੋ ਸੀਗਾ ਪਹਿਲਾਂ ਵਾਲੀ ਇਲੈਕਸ਼ਨ ਦਾ
ਹਾਂ ਜੀ ਜਿਹੜੀ 5 ਸਾਲ ਪਹਿਲਾਂ ਹੋਈ ਸੀ ਉਹਦੇ ਵਾਲਾ ਮੈਨੀਫੈਸਟੋ ਕਿੱਥੇ ਗਿਆ ਮੈਨੀਫੈਸਟੋ ਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦੇ ਤੁਸੀਂ ਮੇਰੀ ਵਾਰੀ ਆ ਜੀ ਆ ਹੁਣ ਜਿਹੜੀਆਂ ਗੱਲਾਂ ਨੇ ਮੇਰੀ ਵਾਰੀ ਆ ਜੇ ਤੁਹਾਡੀਆਂ ਸੀਟਾਂ ਆ ਗਈਆਂ ਕੱਲ ਸਾਹਿਬ ਸੁਣ ਲਓ ਨਾ ਤੁਹਾਡੀਆਂ ਸੀਟਾਂ ਆ ਗਈਆਂ ਕਰੋ ਨਾ ਜੀ ਕਰ ਮੈਨੀਫੈਸਟੋ ਸੀਟਾਂ ਆ ਗਈਆਂ ਤੱਕਾ ਨਾ ਕਰੋ ਇਸ ਸਟੂਡੀਓ ਚ ਨਹੀਂ ਨਹੀਂ ਤੱਕਾ ਵਾਲੀ ਗੱਲ ਨਹੀਂ ਅਸੀਂ ਵੀ ਇੰਡੀਅਨ ਸਿਟੀਜ਼ਨ ਸੁਣ ਲਓ ਇੱਕ ਮਿੰਟ ਅਸੀਂ ਬੈਠੇ ਇੱਥੇ ਜਾ ਕੇ ਮੈਂ ਬੈਠਾ ਸੁਣ ਰਿਹਾ ਆ ਤੁਸੀਂ ਤੁਹਾਡੀ ਵਾਰੀ ਚ ਮੈਂ ਨਹੀਂ ਬੋਲਿਆ ਤੁਸੀਂ ਮੇਰੀ ਵਾਰੀ ਚ ਨਾ ਬੋਲੋ ਕੋਈ ਗੱਲ ਨਹੀਂ ਸਾਡੀ ਇੱਕ ਸੀਟ ਆਈ ਆ ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਬੋਲਣ ਦਾ ਅਧਿਕਾਰ ਨਹੀਂ ਹੈ ਠੀਕ ਹੈ ਨੰਬਰ 2 ਮੈਨੀਫੈਸਟੋ ਦੀ ਗੱਲ ਨਹੀਂ ਹੋਈ ਨੰਬਰ 2 ਦੋ ਵੱਡੇ ਕੰਮ ਕੀਤੇ ਭਾਰਤੀ ਜਨਤਾ ਪਾਰਟੀ ਨੇ ਨੋਟਬੰਦੀ ਤੇ GST ਬਿਨਾਂ ਤਿਆਰੀ ਤੋਂ ਲਾਗੂ ਕਰਨਾ ਉਹਨਾਂ ਦਾ ਪ੍ਰਚਾਰ ਕਿਉਂ ਨਹੀਂ ਕੀਤਾ ਇਲੈਕਸ਼ਨਾਂ ਦੇ ਵਿੱਚ ਤੁਸੀਂ ਘੱਟ ਕੀਤਾ ਤੁਸੀਂ ਪ੍ਰਚਾਰ ਇਹਦਾ ਨੋਟਬੰਦੀ ਆਪੋਜੀਸ਼ਨ ਸਾਰਾ ਚਲਾਉਂਦੀ ਰਹੀ ਹੈ ਕਿਸੇ ਨੇ ਸੁਣੀ ਨਹੀਂ ਤੁਹਾਡੀ ਗੱਲ ਕਿਉਂਕਿ ਨੋਟਬੰਦੀ ਦਾ ਗੁਰਪਟੇ ਲੋ ਗੁਰਪਟੇ ਲੋ ਆਪਾਂ ਗੱਲ ਪੂਰੀ ਹੁੰਦੀ ਹੈ ਨਾ ਗੱਲ ਪੂਰੀ ਹੁੰਦੀ ਹੈ ਮੈਂ ਤੁਹਾਡੇ ਸਟੂਡੀਓ ਚ ਆਇਆ ਮੈਨੂੰ ਆਪਣੇ ਜਦਾਰ ਸਿੰਘ ਆਪਣੀ ਗੱਲ ਪੂਰੀ ਬਿਨਾਂ ਬਿਗਨ ਤੋਂ ਪ੍ਰਗਟ ਕਰਨ ਦਾ ਹੱਕ ਹੋਣਾ ਚਾਹੀਦਾ ਪੂਰਾ ਪੂਰਾ ਬੋਲੋ ਬੋਲੋ ਨੰਬਰ 2 ਤੇ ਇਹ ਜਦੋਂ ਨਹੀਂ ਕੀਤਾ ਪ੍ਰਚਾਰ ਭਾਰਤੀ ਜਨਤਾ ਪਾਰਟੀ ਨੇ ਕੀ ਪ੍ਰਚਾਰ ਕੀਤਾ ਉਸਨੇ ਇਸ ਤਰ੍ਹਾਂ ਦੇ ਮੁੱਦੇ ਲਏ ਅਸੀਂ ਵੀ ਰਾਸ਼ਟਰਵਾਦੀ ਹਾਂ ਰਾਸ਼ਟਰਵਾਦੀ ਦੇ ਕੋਈ ਕਿਸੇ ਤੇ ਕੋਈ ਕਿਸੇ ਨੂੰ ਹੱਕ ਨਹੀਂ ਹੈ ਦੂਜੇ ਨੂੰ ਮੈਡਲ ਦੇਣਾ ਕਿਹੜਾ ਰਾਸ਼ਟਰਵਾਦੀ ਕਿਹੜਾ ਰਾਸ਼ਟਰਵਾਦੀ ਨਹੀਂ ਰਾਸ਼ਟਰਵਾਦ ਦਾ ਮੁੱਦਾ ਸਾਰਿਆਂ ਦਾ ਸਾਂਝਾ ਆ ਪਰ ਰਾਸ਼ਟਰਵਾਦ ਦਾ ਸਿਆਸੀਕਰਨ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਔਰ ਇਸ ਰਾਸ਼ਟਰੀ ਸਿਆਸੀਕਰਨ ਨਾਲ ਭਾਰਤੀ ਜਨਤਾ ਪਾਰਟੀ ਨੇ ਸਕਸੈਸਫੁਲੀ ਪੋਲਰਾਈਜੇਸ਼ਨ ਕਰਤੀ ਵੋਟਿੰਗ ਦੀ ਜਿਹਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਆ ਵਿਚ ਇਜ਼ ਵੈਰੀ ਅਨਫੋਰਚੁਨੇਟ ਤੁਹਾਨੂੰ ਲੱਗਦਾ ਸਿਰਫ ਰਾਸ਼ਟਰਵਾਦ ਦੇ ਮੁੱਦੇ ਕਰਕੇ ਬੀਜੇਪੀ ਜਿੱਤ ਗਈ ਦੇਖੋ ਜਾਂ ਮੋਦੀ ਜਾਂ ਮੋਦੀ ਪੰਜ ਸਾਲ ਜਿਹੜਾ ਕੰਮ ਕੀਤਾ ਸੰਜ ਵਿੱਚ ਤਾਂ ਕੰਮ ਕੀਤਾ ਕੋਈ ਨਹੀਂ ਕੀਤੇ ਬਹੁਤ ਕੀਤੇ ਤੁਹਾਡੀ ਅੱਖਾਂ ਦਾ ਚਸ਼ਮਾ ਨਹੀਂ ਹੈਗਾ ਦੋ ਬੰਦੇ ਦਿਸਦੇ ਨਹੀਂਗੇ ਕਿਉਂਕਿ ਤੁਸੀਂ ਤੁਹਾਡੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਉਹ ਇੱਕ ਝਾੜੂ ਦਾ ਨਿਸ਼ਾਨ ਉਹ ਤੀਲਾ ਤੀਲਾ ਪਾਰਟੀ ਕਿੱਥੇ ਨੇ ਤੁਹਾਡੇ ਐਮਐਲਏ ਕਿੱਥੇ ਨੇ ਤੁਹਾਡੇ ਐਮਪੀ ਜੇ 4 ਐਮਪੀ ਜਿੱਤ ਗਏ ਸੀ ਚਾਰਾਂ ਦੇ ਚਾਰਾਂ ਖਿਲਰ ਗਏ ਉਹ ਤਾਂ ਪਬਲਿਕ ਤੁਹਾਨੂੰ ਦੇ ਕੇ ਵੋਟਾਂ ਭੇਜਦਾ ਆਪਣੀਆਂ ਦਾ ਵੋਟ ਨਹੀਂ ਆਈ ਥਿੰਕ ਇਹਨਾਂ ਨੂੰ ਗੱਲ ਕਰਨ ਦਿਓ ਗੁਰਪ੍ਰੀਤ ਲੋ ਆਪਾਂ ਬੋਲਣ ਨਹੀਂ ਦਿਓ ਕਿ ਮੈਂ ਢਿੱਲੋ ਸਾਹਿਬ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਇਹ ਸਹਿਮ ਵਾਲੀ ਗੱਲ ਹੈ ਘੱਟ ਗਿਣਤੀਆਂ ਲਈ ਇਹਦੀ ਕੋਈ ਗੱਲ ਥੋੜੀ ਸ਼ਰੇਆਮ ਤਾਂ ਭਾਰਤੀ ਜਨਤਾ ਪਾਰਟੀ ਦਾ ਏਜੰਡਾ ਆ ਹਾਂਜੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਹਿੰਦੂ ਰਾਸ਼ਟਰ ਦੀ ਗੱਲ ਕਰਦੀ ਹੈ ਹੋਰ ਸਾਰੇ ਇਸ ਤਰ੍ਹਾਂ ਦੀ ਗੱਲਾਂ ਹੈਗੀਆਂ ਜਿਹੜਾ ਏਜੰਡਾ ਜਿਹਦੇ ਤੇ ਮੈਂ ਛੋਟਾ ਬ੍ਰੇਕ ਲਵਾਂ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਉਂਗਾ ਸਵਾਲ ਇਹ ਹੈਗਾ ਕਿ ਦੇਸ਼ ਨੇ ਫੈਸਲਾ ਸੁਣਾਇਆ ਫੈਸਲਾ ਮੋਦੀ ਸਾਹਿਬ ਦੇ ਹੱਕ ਵਿੱਚ ਸੁਣਾਇਆ ਉਸ ਦੇ ਬਾਵਜੂਦ ਪੈਨਲ ਦੇ ਵਿੱਚ ਗੱਲ ਡਰ ਵਾਲੀ ਕਿਉਂ ਆ ਰਹੀ ਹੈਗੀ ਸਵਾਲ ਇਹ ਹੈਗਾ ਜਿਸ ਮੌਕੇ ਤੇ ਗੱਲ ਖੁਸ਼ੀ ਦੀ ਹੋਣੀ ਚਾਹੀਦੀ ਸੀ ਮੁਬਾਰਕ ਦੀ ਗੱਲ ਹੋਣੀ ਚਾਹੀਦੀ ਸੀਗੀ ਉੱਥੇ ਘੱਟ ਗਿਣਤੀਆਂ ਦੇ ਡਰ ਵਾਲਾ ਖਦਸ਼ਾ ਕਿਉਂ ਜਿਤਾਇਆ ਜਾ ਰਿਹਾ ਹੈਗਾ ਸਵਾਲ ਬੜਾ ਮਹੱਤਵਪੂਰਨ ਹੈ ਇਹ ਸਵਾਲ ਨੂੰ ਐਡਰੈਸ ਕਰਨਾ ਬਣਦਾ ਹੈਗਾ ਕਿੰਨਾ ਬਣਦਾ ਹੈਗਾ ਅੱਜ ਦੇ ਦਿਨ ਹੀ ਕਿਉਂ ਬਣਦਾ ਹੈਗਾ ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਫੈਸਲਾ ਦੇਸ਼ ਦਾ ਚਾਰੀ ਹੈ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਫੈਸਲਾ ਦੇਸ਼ ਦਾ ਅਸੀਂ ਲਗਾਤਾਰ ਚਰਚਾ ਕਰ ਰਹੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੂੰ ਵੱਡਾ ਮੈਂਡੇਟ ਮਿਲਿਆ ਹੈਗਾ ਭਾਰਤੀ ਜਨਤਾ ਪਾਰਟੀ NDA ਇਹਨਾਂ ਨੂੰ ਵੱਡਾ ਮੈਂਡੇਟ ਮਿਲਿਆ ਦੇਸ਼ ਨੇ ਫੈਸਲਾ ਦਿੱਤਾ ਹੈਗਾ ਅਤੇ ਇਸ ਫੈਸਲੇ ਵਿਚਾਲੇ ਅਸੀਂ ਚਰਚਾ ਕਰ ਰਹੇ ਹਾਂ ਅਰਜੀਤ ਗੁਦਾਰਾ ਸਾਹਿਬ ਬਹੁਤ ਸੰਖੇਪ ਵਿੱਚ ਮੈਨੂੰ ਜਵਾਬ ਦਿਓ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਕੀਤਾ ਨਹੀਂ ਕੀਤਾ ਦੇਸ਼ ਨੇ ਮੈਂਡੇਟ ਦਿੱਤਾ ਉਹਨਾਂ ਨੂੰ ਸਵਾਲ ਇਹ ਹੈਗਾ ਗੁਦਾਰਾ ਸਾਹਿਬ ਮੋਦੀ ਸਾਹਿਬ ਦੀ ਰਣਨੀਤੀ ਵਿੱਚ ਕੋਈ ਫਰਕ ਪਊਗਾ ਅੱਗੇ ਜਾ ਕੇ ਜਿਹਦੇ ਵਿਰੋਧੀਆਂ ਦੇ ਸਵਾਲ ਨੇ ਜੇ ਮੋਦੀ ਸਾਹਿਬ ਜਿਵੇਂ ਢਿੱਲੋਂ ਸਾਹਿਬ ਜਵਾਬ ਦੇ ਰਹੇ ਸੀ ਇੰਨੀ ਚਿੰਤਾ ਸਵਾਲਾਂ ਦੀ ਕਰਨਗੇ ਤਾਂ ਫਰਕ ਸਮਾਜ ਦੇ ਹਿੱਤ 'ਚ ਪੈਣਾ ਚਾਹੀਦਾ ਬਟ ਮੋਦੀ ਸਾਹਿਬ ਦਾ ਜਿਹੜਾ ਪਿਛੋਕੜ ਹੈ ਜਿਹੜੀ RSS ਦੀ ਬੈਕਗਰਾਊਂਡ ਹੈ ਉਹ ਵੇਖਦੇ ਹੋਏ ਲੱਗਦਾ ਨਹੀਂ ਕਿ ਫਰਕ ਪਏਗਾ ਅਤੇ ਸਮਾਜ ਦੇ ਹਿੱਤ ਦੇ ਵਿੱਚ ਜਾਣਗੇ ਉਹ ਹੈ ਕੀ ਜਿਹੜਾ ਬੇਸਿਕ ਆਈਡੀਆ ਹੈ ਸਿਰਫ ਨੈਸ਼ਨਲਿਜ਼ਮ ਦਾ ਆਈਡੀਆ ਨਹੀਂ ਗਾ ਮੈਂ ਥੋੜ੍ਹਾ ਜਿਹਾ ਅਪਡੇਟ ਦੇ ਦਵਾਂ 198,136 ਵੋਟਾਂ ਨਾਲ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਦਲ ਦੇ ਪ੍ਰਧਾਨ ਹੋ ਜਿੱਤ ਗਏ ਸੰਗਰੂਰ ਤੋਂ ਭਗਵੰਤ ਮਾਨ ਉਹਨਾਂ ਨੂੰ ਵੀ ਡਿਕਲੇਅਰ ਕਰ ਦਿੱਤਾ ਗਿਆ ਭਗਵੰਤ ਮਾਨ ਦੀ ਸ਼ਾਨਦਾਰ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੇ ਇੱਕੋ ਚਿਹਰਾ ਹੈ ਜਿਹੜਾ ਜਿਹਨੇ ਜਿੱਤ ਹਾਸਲ ਕੀਤੀ ਹੈ ਭਗਵੰਤ ਮਾਨ ਨੇ ਕਾਂਗਰਸ ਦੇ ਕੇਵਲ ਢਿੱਲ ਨੂੰ ਪਛਾੜਿਆ ਹੈਗਾ ਇਹ ਸੰਗਰੂਰ ਤੋਂ ਵੱਡੀ ਖਬਰ ਆਮ ਆਦਮੀ ਪਾਰਟੀ ਲਈ ਹਾਲਾਂਕਿ ਕਿਹਾ ਜਾ ਰਿਹਾ ਕਿ ਸੰਗਰੂਰ ਤੱਕ ਸੀਮਤ ਹੋ ਕੇ ਰਹਿ ਗਈ ਹੈ ਪਾਰਟੀ ਪਰਮਿੰਦਰ ਸਿੰਘ ਢੀਂਡਸਾ ਤੀਜੇ ਨੰਬਰ 'ਤੇ ਰਹੇ ਆ ਅਕਾਲੀ ਦਲ ਦੇ ਲਈ ਚੰਗੀ ਖਬਰ ਨਹੀਂ ਹੈਗੀ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਉਮੀਦਵਾਰ ਤੀਜੇ ਨੰਬਰ 'ਤੇ ਰਹੇ ਆ ਭਗਵੰਤ ਮਾਨ ਜਿਹਨੂੰ ਹਰਾਉਣ ਦੇ ਲਈ ਸਾਰੀਆਂ ਪਾਰਟੀ ਨੇ ਜ਼ੋਰ ਲਾਇਆ ਸੀ ਭਗਵੰਤ ਮਾਨ ਉਸ ਜ਼ੋਰ ਦੇ ਵਿੱਚ ਹਾਲੇ ਆਪਦਾ ਜ਼ੋਰ ਦਿਖਾਉਣ ਵਿੱਚ ਕਾਮਯਾਬ ਹੋਏ ਚਰਚਾ ਵੀ ਚੱਲ ਰਹੀ ਹੈ ਸਿਆਸੀ ਜਾਣਕਾਰੀ ਕਹਿੰਦੇ ਆ ਭਗਵੰਤ ਮਾਨ ਆਪਦੀ ਛਵੀ ਕਰਕੇ ਆਪਦੀ ਇਮੇਜ ਕਰਕੇ ਆਪਦੀ ਸ਼ਖਸੀਅਤ ਕਰਕੇ ਜਿੱਤੇ ਨਾ ਕਿ ਆਮ ਆਦਮੀ ਪਾਰਟੀ ਕਰਕੇ ਜਿੱਤੇ 198,136 ਵੋਟਾਂ ਫਰਕ ਨਾਲ ਜੇ ਸੁਖਬੀਰ ਸਿੰਘ ਬਾਦਲ ਜਿੱਤੇ ਆ ਤਾਂ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਦੇ ਲਈ ਉਹਨੀ ਸੰਜੀਦਗੀ ਨਹੀਂ ਦਿਖਾਈ ਗੁਜ਼ਾਰਾ ਸਾਹਿਬ ਆਪਣੀ ਗੱਲ ਪੂਰੀ ਕਰ ਲਓ ਮੈਂ ਕਹਿ ਰਿਹਾ ਸੀ ਮੋਦੀ ਸਾਹਿਬ ਨੇ ਜਿਹੜੇ ਨੈਸ਼ਨਲਿਜ਼ਮ ਦੇ ਆਰਗੂਮੈਂਟ ਨਹੀਂ ਦਿੱਤਾ ਉਹ ਇੰਡੀਅਨ ਨੈਸ਼ਨਲਿਜ਼ਮ ਨਹੀਂ ਸੀਗਾ ਜਿਹੜਾ ਆਜ਼ਾਦੀ ਦੇ ਅੰਦੋਲਨ ਦਾ ਸੀ ਜਿਹੜੇ ਭਾਰਤ ਦੇ ਸੰਵਿਧਾਨ ਤੋਂ ਜਿਹੜਾ ਨੈਸ਼ਨਲਿਜ਼ਮ ਬਣਦਾ ਜਿਹੜੇ ਨੇਸ਼ਨ ਸਟੇਟ ਦਾ ਬਣਦਾ ਉਹ ਨੈਸ਼ਨਲਿਜ਼ਮ ਦੀ ਗੱਲ ਨਹੀਂ ਕਰਦੇ ਉਹ ਇੱਕ ਵਿਸ਼ੇਸ਼
देश होएगा, विविधता होएगी, उसका सम्मान करांगे, वो बराबर रेस करेंगे। भारतीय जनता पार्टी आरएसएस ते मोदी जिहड़े मिलके एक तरह का समाज बनाना चाहते हैं जिहदे विच डिफरेंट वॉइसिज ना होण, जिहदे विच डिफरेंट समाज के लोग बराबरी के स्तर पर ना रेस करन, इहदे विरोध दे विच गल हो रही थी। उहदे विच कई गड़बड़ियां होईयां ने विरोधियों तो, जिवें बेसिकली नैशनलिज्म नूं ही सवाल कर देना, इंडियन नैशनलिज्म नूं सवाल करना एक गल होएगी, तो हिंदू राष्ट्रवाद हिंदू नैशनलिज्म नूं सवाल करना दूजी गल होएगी। इंडियन कॉन्स्टिट्यूशन जिहड़ा नैशनल स्टेट के आइडिया नूं फलोट करता है, जिहड़ा कॉन्स्टिट्यूशन जिहड़ा कहिंदा है, उहदी गल करनी चाहीदी सी। हुण जे मोदी ये करता है तो मैनूं फिर मैं एक दिन पहले भी तुहाडे स्टूडियो च कहा सी, जे मोदी हले भी इंडियन कॉन्स्टिट्यूशन की जिहड़ी आत्मा है जिहड़ी उहदा बेसिक है उहदे नाल खिलवाड़ करन की कोशिश करेगा, तो चाहे अज मेजोरिटी लै गए हुण लोगों बालाकोट से बहकाता होवे, नैशनलिज्म से बहकाता होवे, पर अल्टीमेटली जो चोट करने की ज़्यादा खुल के कोशिश करेगा तो लोग उसके खिलाफ खड़े होंगे, संघर्ष होएगा, संसद के उन्होंने राज होएगा, सड़क के उत्ते उन्होंने खिलाफ विरोध भी होएगा। ये भविष्य इस तरह देश दे विच बार बार बनता रहा। एमरजेंसी की गल हुई सी, एमरजेंसी के दौरान कितना ज़्यादा रिप्रेशन हो रहा है, क्योंकि बोलने का अधिकार नहीं सी, पर देश की जनता उठ खड़ी हुई, उन्होंने कहा नहीं नहीं नहीं। तो उस तो पहले इंदिरा गांधी कह के आए थे मैं गरीबी हटावांगी, बहुत बड़ा नारा सी उसनू, उस तो पहला बंगलादेश दे इशू ते लड़ाई हो गई, नैशनलिज्म का बहुत बड़ा इशू दिता सी मोदी साहब तो इस करके समाज के जिहड़े जीण दे हक ने, गरिमापूर्ण जीण दे, वो महत्वपूर्ण ने, जिहड़ा संविधान दिंदा है उन्हां नाल खिलवाड़ होएगा। तो मोदी दा ये जिहड़ी अज उन्हां नूं जनमत मिले, यही जनमत दे विच उठ के लोग सवाल करनगे। खालिद साहब जी तुसीं बहुत, मैं आ रहा ढिल्लो साहब आ रहा तुहाडे कोल, तुहानूं उन्ना ही वक्त मिलेगा जिन्ना बाकी नूं मिलेगा, चिंता ना करो तुसीं, तुहाडे कोल तां वक्त ही सिटां दे हिसाब नाल नहीं मिलना। जी जी सर, मोहम्मद खालिद साहब तुसीं बड़ी चिंता च तुहानूं घट गिनती बारे, मेरा सवाल यह है कि मोदी साहब की जित तों बाद भी उन्हां नूं वैलकम करन लई क्यों राजी नहीं हो रहे? देखो जिहड़ा डेमोक्रेसी दे विच वर्डिक्ट है उस वर्डिक्ट नाल हर बंदे नूं एग्री करना पैंदा, क्योंकि डेमोक्रेसी के अलावा होर कोई चारा नहीं है। उहदे नाल तुसीं सहमत होवो असहमत होवो वो अलग चीज़ है, उहनूं बुरा समझो भुला समझो, लेकिन डेमोक्रेटिक ढंग दे नाल जो मैंडेट आ गया उहनूं तां आपां सारिआं नूं एक्सैप्ट करना पैणा है, नंबर वन। दूसरी तुसीं जिहड़ी गल कर रहे हो जिहड़ी बार बार इत्थे उठ रही है माइनोरिटीज़ दी ते होर, उहदी गल तुसीं 2002 दे दंगिआं दी भी गल कीती, उस ते बाद तुसीं इह भी देखो कि पिछले 5 साल दे विच जिहड़ा घर वापसी गाए बीफ पॉलिटिक्स ट्रिपल तलाक वो चीज़ा जिहड़ियां के कई जगह ते बेसिक हैं इस्लाम दे और मुसलमाना दी लाइफ दा, उन्हों हिट करने दी गल हुई है। वो तो इदा लगता है कि जिहड़ा संविधान सानू अपनी आज़ादी दिंदा, धार्मिक आज़ादियां दिंदा है और साढ़े फंडामेंटल राइट्स दा पार्ट है, अगर उस चीज़ नू हिट करने की कोशिश की गई है और बाकी ये सिर्फ अज मुसलमान है बाकी होर माइनोरिटीज़ का भी नंबर लगना है, तो उस सिचुएशन दे विच की हैगा कि आपू डाउट हो जाता है कि क्या ये जिहड़ी पॉलिटिक्स शुरू हुई है पिछले 5 साल दे विच अगे नवी मैंडेट दे अंडर होर ज़्यादा तीव्रता दे नाल उन्हों इंप्लीमेंट किया जाएगा। ये जिहड़ा खदशा है, ये जिहड़ा क्वेश्चन है, ये माइनोरिटीज़ के दिमाग दे विच खास तौर पर मुसलमान दे दिमाग दे विच बनया रहेगा। गुरप्रीत ढिल्लो मोहम्मद खालिद साहब तुसीं गल सुनी, बाकी होर पैनलिस्ट की गल सुनी, सवाल यह है कि जिहड़ा मोदी साहब ते शक जताया जा रहा है उस शक नूं तुसीं क्यों नहीं दूर कर पा रहे? गिणती दे कुछ लोग शक जताउंदे ने जिहड़े अज हाशिए ते चले गए ने, वह पार्टियां अज शक दिखाणियां शुरू करता उन्होंने। मैं सब तो पहला तो वैसे मैं शुरुआत इतों करना चाहता है कि तुहाडे चैनल के माध्यम ना हिंदुस्तान की जनता का धन्नवाद करिए कि उन्होंने अपार सफलता जिहड़ी आ भारतीय जनता पार्टी के उत्ते विश्वास दिखाया, विश्वास किया नरेंद्र मोदी के किए हुए 5 साल के कामों के उत्ते, वर्किंग स्टाइल के उत्ते, उन्होंने विदेश नीति के उत्ते, उन्होंने किते जिहड़ा इकोनमी लैके उन्होंने अज 6वें नंबर पर इकोनमी साडी जिहड़ी है 12वें तो आ गई है 6वें नंबर पर पहुँच गई है, उस गल के उत्ते पूरी हिंदुस्तान की जनता ने अपना विश्वास जताया और उन्होंने बहुत भारी बहुमत के नाल अज साडी भारतीय जनता पार्टी एन डी ए की सरकार बन जा रही है, इस कार वास्ते बहुत बहुत धन्यवाद करते हैं। और बाकी जिहड़े विदेशों बैठे हुए मेरे मित्र जो दर्शक तुहाडे चैनल दे देख रहे ने, मैं उन्होंने भी कहना चाहुंदा कि कुछ गिणती दे लोकां दीआं गल्लां दे विच आ के हिंदुस्तान की छवि नूं एवें बिना वजह अक्स खराब ना होण दिओ। हिंदुस्तान दे विच हर मिनोरिटी पूरी सुरक्षित है, पूरे वधिया तरीके नाल अपने जीवन दे जिदां दा जीवन जीना चाहुंदे उवें दा जींदे ने, और बिल्कुल सिख भावें होण भावें मुसलमान होण भावें ईसाई होण भावें कोई भी जात धर्म दा व्यक्ति होवे,
बिल्कुल वह सुरक्षित और बड़े मोदी सरकार के पांच साल के दौरान कोई दंगा कोई यह वड्डा मास कोई गलबात नहीं हुई भंडी प्रचार करने वाले इस करके भंडी प्रचार करने वाले जिहड़े जो मर्जी बोली जाण पर बाहर बैठे सारे मेरे दर्शक वीरो तुसीं इन्हां दीआं गल्लां ते विश्वास नहीं करना मैं तुहाडे उत्ते अपील करनी चाहुंदा और बहुत धन्नवाद करदे आं कांग्रेस का टाइम सीगा 10 साल सीगे ਅਸੀਂ ਕਾਂਗਰਸ ਦੀ ਗੱਲ ਤੇ ਗੱਲ ਕਰਦੇ ਨਹੀਂ ਜਗਾ ਜਗਾ ਤੇ ਦੰਗੇ ਹੋਏ ਮਾੜੀ ਦੀ ਜਗਾ ਜਗਾ ਤੇ ਇਹਨਾਂ ਨੂੰ ਠੀਕ ਹੋ ਜਾਂਦਾ ਮੈਕਸਿਮਮ ਅੱਤਵਾਦੀ ਹੁੰਦੇ ਹੋਏ ਅੱਜ ਅੱਤਵਾਦ ਨੂੰ ਸਿਰਫ 3 ਡਿਸਟ੍ਰਿਕਟ ਦੇ ਵਿੱਚ ਬੰਨ ਕੇ ਰੱਖ ਦਿੱਤਾ ਸਾਡੇ ਸਰ ਬੰਨ ਕੇ ਰੱਖ ਦਿੱਤਾ ਦਾ ਮਾਮਲਾ ਨਹੀਂ ਪੁਲਵਾਮਾ ਤੋਂ ਐਸੇ ਸਰ ਕਦੀ ਨਾ ਟ੍ਰੇਨ ਕਦੀ ਕਦੀ ਟ੍ਰੇਨ ਦੇ ਵਿੱਚ ਬੰਬ ਬਲਾਸਟ ਕਦੀ ਬੱਸ ਸਟੈਂਡ ਦੇ ਬੰਬ ਬਲਾਸਟ ਕਦੀ ਕਿਤੇ ਬੰਬ ਬਲਾਸਟ ਹੁੰਦਾ ਸੀਗਾ ਉਹ ਬਹੁਤ ਲਿਮਟ ਉਹਦੀ ਕੰਟਰੋਲ ਕਰਕੇ ਉਹਨੂੰ ਇੱਕ ਉਹਦੇ ਚ ਬੰਨ ਦਿੱਤਾ ਚਲੋ ਠੀਕ ਤੇ ਪਾਕਿਸਤਾਨ ਦੇ ਅੰਦਰ ਵੜ ਕੇ ਉਹਨਾਂ ਤੋਂ ਬਦਲਾ ਲਿਆ ਜਿਹੜਾ ਉਹਨਾਂ ਨੇ ਇੱਥੇ ਹਰਕਤ ਕੀਤੀ ਸੀ ਪੁਲਵਾਮਾ ਦੇ ਵਿੱਚ ਪਾਕਿਸਤਾਨ ਦੇ ਅੰਦਰ ਵੜ ਕੇ ਮਾਰਨ ਦੀ ਲੋੜ ਨਹੀਂ ਇਸ ਕਰਕੇ ਲੋਕਾਂ ਨੇ ਵਿਸ਼ਵਾਸ ਦਿਲਾਇਆ ਕਿ ਮਜ਼ਬੂਤ ਸਰਕਾਰ ਵੜੀ ਹੈ ਔਰ ਮਜ਼ਬੂਤ ਸਰਕਾਰ ਔਰ ਇੱਕ ਮਜ਼ਬੂਤ ਇਰਾਦਿਆਂ ਦਾ ਪ੍ਰਧਾਨ ਮੰਤਰੀ ਖੜਾ ਔਰ ਅੱਜ ਭਾਰਤ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਰੋਸ਼ਨ ਕਰ ਰਿਹਾ ਇਹਦਾ ਕਾਰਨ ਇਹ ਹੈ ਇਸ ਲਈ ਲੋਕਾਂ ਨੇ ਮੈਂਡੇਟ ਜਿਹੜਾ ਉਹ ਏਡਾ ਵੱਡਾ ਦਿੱਤਾ ਠੀਕ ਹੈ ਗੁਰਪ੍ਰੀਤ ਢਿੱਲੋਂ ਨੇ ਜਿਹੜਾ ਤਰਕ ਦਿੱਤਾ ਹੈ ਕਿ ਮੈਂਡੇਟ ਦਿੱਤਾ ਲੋਕਾਂ ਨੇ ਇਸ ਕਰਕੇ ਦਿੱਤਾ ਕਿ ਦੇਸ਼ ਸੁਰੱਖਿਅਤ ਹੱਥਾਂ ਵਿੱਚ ਹੈਗਾ ਤੇ ਤੁਹਾਨੂੰ ਅਸੁਰੱਖਿਅਤ ਕਿਉਂ ਲੱਗਦਾ ਪਿਆ ਦੇਖੋ ਮੇਰਾ ਇੱਕ ਸਵਾਲ ਹੈ ਕਿ ਢਿੱਲੋਂ ਸਾਹਿਬ ਇਹ ਕਹਿ ਦੇਣਗੇ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਮੈਂਡੇਟ ਮਿਲਿਆ ਤੇ ਸੁਰੱਖਿਅਤ ਹੱਥਾਂ ਤੇ ਠੀਕ ਹੈ ਸਰਕਾਰ ਜੇ ਮੈਂਡੇਟ ਨਾਲ ਹੀ ਕੁਝ ਹੁੰਦਾ ਦੇਖੋ ਇਦਾਂ ਹੈਗਾ ਮੈਂਡੇਟ ਮੈਂ ਤਾਂ ਪਹਿਲਾਂ ਕਹਿਤਾ ਜਿਹੜੀ ਮੈਂਡੇਟ ਮਿਲੀ ਹੈ ਉਹਨੂੰ ਤਾਂ ਕੋਈ ਨਕਾਰ ਸਕਦਾ ਹੀ ਨਹੀਂ ਇਟਸ ਅ ਫੈਕਟ ਇਟਸ ਅ ਰਿਐਲਿਟੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਸੁਰੱਖਿਆ ਦੀ ਮੈਂ ਫਿਰ ਉਹੀ ਗੱਲ ਕਹਿ ਰਿਹਾ ਕਿ ਜਿਸ ਵੇਲੇ 2005 ਤੋਂ ਆਪਾਂ ਦੇਖਦੇ ਹਾਂ ਕਿ ਇੱਕ ਇੱਕ ਕਰਕੇ ਜਿਸ ਤਰੀਕੇ ਦੇ ਨਾਲ ਇਸ਼ੂਜ਼ ਨੂੰ ਚੱਕਿਆ ਗਿਆ ਖਾਸ ਤੌਰ ਪਰ ਇਲੈਕਸ਼ਨ ਵੇਲੇ ਚੱਕਿਆ ਗਿਆ ਪੋਲਰਾਈਜੇਸ਼ਨ ਕਰਨ ਵਾਸਤੇ ਘਰ ਵਾਪਸੀ ਦੀ ਮੈਂ ਗੱਲ ਕਰਦਾ ਜਾਂ ਬੀਫ ਪੋਲਿਟਿਕਸ ਦੀ ਮੈਂ ਗੱਲ ਕਰਦਾ ਟ੍ਰਿਪਲ ਤਲਾਕ ਦੀ ਗੱਲ ਕਰਦਾ ਇਹ ਇੱਕ ਪਰਟੀਕੂਲਰ ਕਮਿਊਨਿਟੀ ਨੂੰ ਧਕੇਲਣ ਦੀ ਪਰਟੀਕੂਲਰ ਕਮਿਊਨਿਟੀ ਨੂੰ ਮੁਸਲਮਾਨ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਪਈ ਹੈ ਬੰਗਲਾ ਬੰਗਾਲ ਦੇ ਵਿੱਚ ਸਾਈਡ ਲਾਈਨ ਕਰਨ ਵਾਸਤੇ ਉਹਨੂੰ ਕਾਰਨਰ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ ਉਹ ਜਿਹੜੀ ਚੀਜ਼ ਹੈ ਇਸ ਕਰਕੇ ਅਸੀਂ ਦੇਖੋ ਪਾਕਿਸਤਾਨ ਦੇ ਉੱਪਰ ਕੀ ਹੋਇਆ ਕੀ ਨਹੀਂ ਹੋਇਆ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਜ਼ ਨੇ ਈਵਨ ਹਰ ਬੰਦੇ ਨੇ ਕਿਹਾ ਕਿ ਅਸੀਂ ਉਹਦੇ ਨਾਲ ਖੜੇ ਹਾਂ ਜੋ ਕੁਝ ਵੀ ਹੋਇਆ ਲੇਕਿਨ ਉਸ ਚੀਜ਼ ਨੂੰ ਜਿਸ ਵੇਲੇ ਤੁਸੀਂ ਪੋਲੀਟੀਸਾਈਜ਼ ਕਰੋਗੇ ਜਿਸ ਵੇਲੇ ਪੁਲਵਾਮਾ ਦੇ ਵਿੱਚ ਜਿਹੜੇ ਬੰਦੇ ਮਰੇ ਆ ਉਹਨਾਂ ਦੀਆਂ ਫੋਟੋਆਂ ਤੁਸੀਂ ਸਟੇਜ ਦੇ ਲਾ ਕੇ ਫਿਰ ਕਿਉਂ ਨਾ ਸਨਮਾਨ ਕਰੀਏ ਉਹਨਾਂ ਦਾ ਸਪੀਚ ਜੋ ਸ਼ਹੀਦ ਹੋਏ ਨੇ ਉਹਨਾਂ ਦਾ ਕਿਉਂ ਨਾ ਸਨਮਾਨ ਕੀਤਾ ਜਾਵੇ ਇਸ ਗੱਲ ਦਾ ਜਵਾਬ ਤੁਸੀਂ ਦੇ ਦਿਓ ਪੋਲੀਟੀਕਲ ਰੈਲੀ ਦੇ ਵਿੱਚ ਪੋਲੀਟੀਕਲ ਰੈਲੀ ਦੇ ਵਿੱਚ ਸ਼ਹੀਦ ਹੋਏ ਨੇ ਸਨਮਾਨ ਕੀਤਾ ਕਰਾਂਗੇ ਸਨਮਾਨ ਹੋਰ ਚੀਜ਼ ਹੈ ਉਹਦੇ ਵਾਸਤੇ ਵੋਟਾਂ ਮੰਗਣੀਆਂ ਹਿੰਦੁਸਤਾਨ ਦੇ ਸ਼ਹੀਦਾਂ ਦਾ ਸਨਮਾਨ ਉਹ ਚੀਜ਼ ਗਲਤ ਹੈ ਅਸੀਂ ਉਸ ਚੀਜ਼ ਨੂੰ ਵੱਡਾ ਪੁਆਇੰਟ ਆ ਗਿਆ ਅਸੀਂ ਉਸ ਚੀਜ਼ ਨੂੰ ਅਪੋਜ਼ ਕਰ ਰਹੇ ਹਾਂ ਜਿਹੜੀ ਕਹਿ ਰਹੇ ਨੇ ਜਿਹੜੇ ਸ਼ਹੀਦ ਹੋਏ ਉਹਨਾਂ ਦਾ ਸਨਮਾਨ ਹੋਣਾ ਚਾਹੀਦਾ ਇਹ ਗੱਲ ਠੀਕ ਹੈ ਪਰ ਜਿਹੜੀ ਸਰਕਾਰ ਦੇ ਰਹਿੰਦਿਆਂ ਟੈਰਰਿਸਟਾਂ ਨੇ ਆ ਕੇ ਅਟੈਕ ਕਰਕੇ ਸ਼ਹੀਦ ਬਦਲਾ ਲਿਆ ਜੀ 12 ਦਿਨਾਂ ਦੇ ਵਿੱਚ ਚੱਲਦਾ 12 ਦਿਨ 13ਵੀਂ ਨਹੀਂ ਹੋਣ ਦਿੱਤੀ ਸਰ ਜਿੱਦਾਂ ਸ਼ਹੀਦ ਹੋਏ ਆ ਸਰਕਾਰ ਦਾ 13ਵੀਂ ਹੋਣ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੜ ਕੇ ਬੋਲ ਰਹੇ ਕੱਲੇ ਕੱਲੇ ਗੱਲ ਰੱਖੀ ਐ ਤਾਂ ਇਹਦਾ ਨਹੀਂ ਹੋਇਆ ਗੁਰਪ੍ਰੀਤ ਲੋ ਦੇ ਵਿੱਚ ਗੁਰਪ੍ਰੀਤ ਲੋ ਗੁਰਪ੍ਰੀਤ ਲੋ ਸਵਾਲ ਸੁਣ ਲੋ ਇੱਕ ਮਿੰਟ ਇਹ ਵਰਜੀ ਉਧਾਰ ਗੁਰਪ੍ਰੀਤ ਲੋ ਜੋ ਤੁਹਾਡੇ ਇੱਕ ਮਿੰਟ ਗੁਰਪ੍ਰੀਤ ਇਸ ਮਿੰਟ ਆ ਰਿਹਾ ਗੁਰਪ੍ਰੀਤ ਤੁਹਾਡੀ ਗੱਲ ਪੂਰੀ ਹੋ ਜਾਏ ਮੈਂ ਅਰਜੀ ਉਧਾਰ ਨੂੰ ਮੌਕਾ ਦੇਣਾ ਤੁਸੀਂ ਗੱਲ ਪੂਰੀ ਕਰ ਲੋ ਜਿਹੜੇ ਸ਼ਹੀਦ ਸੀਗੇ ਉਹਨਾਂ ਦਾ ਬਦਲਾ ਲਿਆ ਔਰ ਜਿਹੜੇ ਸਾਜਿਸ਼ ਕਰਤਾ ਸੀਗੇ ਉਹ ਚੌਥੇ ਦਿਨ ਹੀ ਆਪਣੇ ਇੱਥੇ ਮਾਰ ਸੁੱਟੇ ਸੀਗੇ ਆਪਣੇ ਕਸ਼ਮੀਰ ਦੇ ਅੰਦਰ ਜਿਹੜੇ ਉੱਥੋਂ ਦੇ ਆਕਾ ਜਿਨ੍ਹਾਂ ਨੇ ਟੈਰੋਰਿਸਟ ਕੈਂਪ ਉੱਥੇ ਬਣਾ ਕੇ ਲਾਂਚ ਪੈਡ ਬਣਾ ਕੇ ਇੰਡੀਆ ਦੇ ਵੱਲ ਨੂੰ ਤੋਰਦੇ ਸੀਗੇ ਉਹਦੇ ਅੰਦਰ ਜਾ ਕੇ 에ਅਰ ਸਟ੍ਰਾਈਕ ਕੀਤੀ ਔਰ 12ਵੇਂ ਦਿਨ ਜਿਹੜਾ ਹੈ ਉਹ ਆਪਣਾ ਜਿਹੜਾ ਉਸ ਗੱਲ ਦਾ ਬਦਲਾ ਉੱਥੇ ਲਿਆ ਇਹ ਪਹਿਲੀ ਵਾਰ ਕਿਸੇ ਪ੍ਰਧਾਨ ਮੰਤਰੀ ਮਜ਼ਬੂਤ ਪ੍ਰਧਾਨ ਮੰਤਰੀ ਨੇ ਫੈਸਲਾ ਲਿਆ ਪੋਲੀਟੀਕਲ ਬਿੱਲ ਸੀ ਉਹਨੇ ਆਰਮੀ ਨੂੰ ਕਿਹਾ ਕਿ ਵਾਟ ਐਵਰ ਯੂ ਵਾਂਟ ਟੂ ਡੂ ਰਾਹੁਲ ਗਾਂਧੀ ਪ੍ਰੈਸ ਕਾਨਫਰੰਸ ਆ ਰਹੀ ਹੈ ਥੋੜਾ ਸੁਣ ਲਈਓ ਰਾਹੁਲ ਗਾਂਧੀ ਨੂੰ ਸੁਣ ਲਈਏ ਕੀ ਕਹਿ ਰਹੇ ਹੋ ਰਾਹੁਲ ਗਾਂਧੀ ਪੀਸੀ ਆ ਰਹੀ ਹੋ ਟੂਡੇ ਵਿਦ ਆਲ ਡਿਊ ਰਿਸਪੈਕਟ ਟੂਡੇ ਇਜ਼ ਦ ਡੇ ਆਫ ਦ ਮੈਂਡੇਟ ਐਂਡ ਆਈ ਡੋਂਟ ਵਾਂਟ ਟੂ ਕਲਰ ਦ ਡਿਸੀਜਨ ਆਫ ਦ ਪੀਪਲ ਆਫ ਇੰਡੀਆ ਬਾਈ ਗੈਟਿੰਗ ਇਨ ਟੂ ਏ ਲੌਂਗ ਕਨਵਰਸੇਸ਼ਨ ਵਿਦ ਯੂ ਅਬਾਊਟ ਵਾਟ ਆਈ ਥਿੰਕ ਵੈਂਟ ਰੋਂਗ Frankly, today, it doesn't matter what I think went wrong. What matters is that the people of India have decided that Narendra Modi is going to be the Prime Minister.
and as an Indian person, I fully respect that. Arun Singh. देखिए आज ही चुनाव खत्म हुआ है, आज ही रिजल्ट आया है, तो मैं इस पे आज टिप्पणी नहीं देना चाहता हूं। मैं सिर्फ प्राइम मिनिस्टर को बधाई देना चाहता हूं और ये कहना चाहता हूं कि हमारी जो लड़ाई है वो विचारधारा की लड़ाई है, और मैं जो हमारे कांग्रेस पार्टी के कार्यकर्ता हैं, जो हमारे लीडर्स हैं, जो जीते हैं जो हारे हैं, उनसे कहना चाहता हूँ घबराने की कोई ज़रूरत नहीं है, डरो मत, एक साथ हम लड़के अपनी विचारधारा को जिताएंगे। बिल्कुल कोई कॉन्फिडेंस नहीं खोना आपको, और हम जानते हैं कि इस देश में बहुत सारे लोग हैं जो कांग्रेस पार्टी की विचारधारा को मानते हैं, जो कांग्रेस पार्टी में बिलीव करते हैं, और हम उनको बताना चाहते हैं घबराओ मत। लास्ट क्वेश्चन भैया। आदेश जिम्मेदारी अमेठी, अमेठी के नतीजे पे मैं कहना चाहूँगा कि स्मृति ईरानी जी जीती हैं, उनको मैं बधाई देना चाहता हूँ। अमेठी के जनता ने अपना डिसीजन लिया है, मैं उस डिसीजन का रिस्पेक्ट करता हूँ, ये लोकतंत्र है, और मैं चाहूँगा कि स्मृति ईरानी जी प्यार से अमेठी की देखभाल करें, जो भरोसा अमेठी की जनता ने उनमें रखा है उसको वो पूरा करें। और मैं अब अंत करना अंत में कहना चाहता हूँ, देखिए बहुत लंबा कैंपेन था और उसमें मैंने एक लाइन रखी थी, मेरी लाइन थी कि मेरे ऊपर जो भी गलत शब्द प्रयोग किए जाएं, मेरे को जो भी गाली लगाई जाए, जो भी किया जाए, मैं प्यार से रिस्पॉन्ड करूंगा। और मैं वो कहना चाहता हूं, चाहे कुछ भी हो जाए, कुछ भी हो जाए, मैं सिर्फ वापस प्यार से बोलूंगा। ये मेरी फिलॉसफी है। देखिए आज मैं उसके बारे में बोलना नहीं चाहता हूँ, बहुत बाद में बहुत समय है। आज मैं कंक्लूड करना चाहता हूँ। अब सबसे पहले आप सबको भी मैं धन्यवाद देना चाहता हूँ। चलो, राहुल गांधी प्रेस कॉन्फ्रेंस कर रहे थे, राहुल गांधी ने जोड़ा वर्डिक्ट हैगा उसका सम्मान किया हैगा, अमेठी तो हार का भी सम्मान किया हैगा। हरजीत दरअसल तुम तो अपनी गल पूरी कर लो फटाफट, तो नाले एक सवाल भी ले लियो। राहुल गांधी ने कहा कि जो साढ़े वर्कर है कांग्रेस पार्टी चोन वाले है वो डरन ना, फिर डर का सवाल है। मैं जो सवाल कर रहा पहला कि सरकार जो होंगे ने उन्हों का कम मात्र इन्ना नहीं होंगे कि कोई आतंकवादी कोई बहरों आके कितों भी आके अटैक करेगा, लोगों शहीद कर देगा, साढ़े सैनिकों शहीद कर देगा, इन्ने बड़े कारवा जा रहे वो वो आके इन्ना बड़ा बारूद सुट देगा तो मारे जाएंगे। वह पहला काम है कि जी घटनावान रोके, वो इंटेलीजेंस का वास्ते होंगी बहुत रोकिया ने सर। पुलवामा होया है तुम भी कह रहे हो, मैं भी रोको सुनो ना, मैं तो सुनी ना, सुन लो ना आप ऐसा ना करिए कि पुलवामा दे विच एक घटना होने तो रोकी जाती जी सरकार नाकामयाब हुई। दूजी गल जो सैनिकों का सम्मान करना सी ਉਹਨੂੰ ਚੋਣ ਦੇ ਨਾਲ ਜੋੜਨਾ ਇਸ ਦੇਸ਼ ਦੇ ਸੰਸਕਾਰ ਤੇ ਇਸ ਦੇਸ਼ ਦੀ ਰਾਜਨੀਤੀ ਦੇ ਮੁਤਾਬਿਕ ਨਹੀਂਗਾ। ਉੱਥੇ ਜਾ ਕੇ ਉੱਥੇ ਜਾ ਕੇ ਪ੍ਰਧਾਨ ਮੰਤਰੀ ਇਹ ਕਹਿੰਦਾ ਪੁਲਵਾਮਾ ਦੇ ਅਟੈਕ ਹੋਇਆ, ਮੇਰੇ ਦੇਸ਼ ਦੇ ਸੈਨਿਕ ਮਾਰੇ ਗਏ, ਇਸ ਤੇ ਮੈਂ ਫੇਲ ਰਿਹਾ, ਮੈਂ ਨਹੀਂ ਕਰ ਸਕਿਆ, ਉਹਨਾਂ ਦੀ ਸੁਰੱਖਿਆ ਨਹੀਂ ਕਰ ਸਕਿਆ, ਇਸ ਕਰਕੇ ਮੈਂ ਮਾਫ਼ੀ ਮੰਗਦਾ। ਪਰ ਉਸ ਤੋਂ ਬਾਅਦ ਅਸੀਂ ਜਿਹਨਾਂ ਨੇ ਅਟੈਕ ਕੀਤਾ ਮੈਂ ਸੈਨਾ ਨੂੰ ਛੂਟ ਦਿੱਤੀ, ਸੈਨਾ ਨੇ ਆ ਕੀਤਾ, ਇਹ ਕਿਆ ਹੁੰਦਾ? ਅਤੇ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਸਵਾਲ ਕਰ ਰਿਹਾ ਹੁੰਦਾ ਮੋਦੀ ਦੇ ਪ੍ਰੋਗਰਾਮ ਦੁਆਰੇ, ਜਾਂ ਉਹਨੇ ਜੋ ਕਿਹਾ ਉਹ 'ਤੇ ਸਵਾਲ ਕਰ ਰਿਹਾ ਹੁੰਦਾ। ਉਹ ਅਗਲੀ ਡਿਬੇਟ ਹੋ ਸਕਦੀ ਹੈ ਕਿ ਸੋਵਰਨਿਟੀ ਕਿਹੜੇ ਦੇਸ਼ ਦੀ, ਕੌਣ ਦੇਸ਼ ਕਦੋਂ ਤੋੜੇਗਾ ਨਹੀਂ ਤੋੜੇਗਾ, ਉਹ ਫਿਰ ਗੰਭੀਰ ਚਰਚਾ ਹੋ ਸਕਦੀ ਸੀ। ਬਟ ਪ੍ਰਾਇਮਰੀ ਜਿਹੜੀ ਗੱਲ ਹੋ ਰਹੀ ਹੈ, ਮੋਦੀ ਸਾਹਿਬ ਨੇ ਪਹਿਲਾਂ ਅਟੈਕ ਹੋਣ ਦਿੱਤਾ, ਉਹਨੂੰ ਰੋਕਣ 'ਚ ਨਾਕਾਮਯਾਬ ਰਹੇ, ਫਿਰ ਉਹਦੇ ਬਾਰੇ ਮਾਫ਼ੀ ਨਹੀਂ ਮੰਗੀ, ਸਿਰਫ ਸ਼ਹੀਦਾਂ ਨੂੰ ਲੈ ਕੇ ਉਹਨਾਂ ਦੇ ਨਾਂ ਦੇ ਵੋਟ ਖੋਣ ਦੀ ਕੋਸ਼ਿਸ਼ ਕੀਤੀ ਗਈ। ਦੂਜੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ, ਜਿਹੜਾ ਨੈਸ਼ਨਲਿਜ਼ਮ ਦਾ ਜਿਹੜਾ ਇਹਨਾਂ ਦਾ ਆਰਗੂਮੈਂਟ ਸੀ, ਉਹ
ਉਹ ਝੂਠਾ ਰਾਸ਼ਟਰਵਾਦ ਹੈ, ਇਸ ਦੇਸ਼ ਦਾ ਰਾਸ਼ਟਰਵਾਦ ਨਹੀਂ, ਜਰਮਨੀ ਨੂੰ ਉਧਾਰ ਲਿਆ ਹੋਇਆ ਰਾਸ਼ਟਰਵਾਦ ਹੈ ਜਿਹੜਾ ਇੱਕ ਤਬਕੇ ਨੂੰ ਪ੍ਰਮੋਟ ਕਰਦਾ ਹੈ, ਬਾਕੀਆਂ ਨੂੰ ਥੱਲੇ ਕਰਦਾ ਹੈ, ਇਹ ਸਮਝ ਦੇ ਖਿਲਾਫ ਇਹ ਦੇਸ਼ ਲੜਦਾ ਰਿਹਾ। ਜਿਹੜਾ ਤੁਸੀਂ ਰਾਹੁਲ ਗਾਂਧੀ ਦੀ ਗੱਲ ਕੀਤੀ, ਜੇ ਰਾਹੁਲ ਗਾਂਧੀ ਦੀ ਉਹਨਾਂ ਦੀ ਪਾਰਟੀ ਇਸ ਦੇਸ਼ ਦੇ ਸੰਵਿਧਾਨ ਤੇ ਇਸ ਦੇਸ਼ ਦੇ ਮੁੱਦਿਆਂ ਨੂੰ ਲੈ ਕੇ ਰਾਜਨੀਤੀ ਕਰਦੇ ਨੇ ਤੇ ਫਿਰ ਬਿਹਤਰ ਗੱਲ ਹੈ, ਪਰ ਡਰਨ ਦੀ ਲੋੜ ਨਹੀਂ ਗੀ, ਡਰਨਾ ਕਿਸੇ ਨੂੰ ਨਹੀਂ ਚਾਹੀਦਾ, ਠੀਕ ਗੱਲ ਹੈ, ਸੰਘਰਸ਼ ਰਾਜਨੀਤੀ ਵਿੱਚ ਕਰਨਾ ਹੁੰਦਾ, ਹਾਰ ਜਿੱਤ ਹੁੰਦੀ ਹੈ, ਜਿੱਤ ਹਮੇਸ਼ਾ ਇਹ ਸਬੂਤ ਨਹੀਂ ਹੁੰਦੀ, ਇਹ ਸਾਨੂੰ ਯਾਦ ਰੱਖਣਾ ਚਾਹੀਦਾ, ਜਿੱਤ ਇਸ ਗੱਲ ਦਾ ਸਬੂਤ ਨਹੀਂ ਹੁੰਦੀ ਕਿ ਮੁੱਦਿਆਂ ਬਾਰੇ ਕੋਈ ਠੀਕ ਸੀ, ਸਮਾਜ ਦੇ ਵਿੱਚ ਮੁੱਦੇ ਕਿਵੇਂ ਜਾਂਦੇ ਨੇ, ਇਲੈਕਟ੍ਰੋਨਿਕ ਬੌਂਡ ਜੋ ਲਿਆਏ ਗਏ ਕਾਂਗਰਸ ਨੇ ਵਿਰੋਧ ਨਹੀਂ ਕੀਤਾ, ਬੀਜੇਪੀ ਨੇ ਕਿੰਨਾ ਪੈਸਾ ਅਰਜਿਤ ਕੀਤਾ, ਇਹ ਸਾਰੇ ਸਵਾਲ ਰਹਿੰਦੇ ਨੇ। ਹਾਂ ਹਾਂ ਮੈਸਟਰ ਢਿੱਲੋਂ ਜਵਾਬ ਦੇ ਦਈਏ। ਹਾਂ ਬੋਲੋ ਫਟਾਫਟ। ਇਹਦੇ 'ਚ ਇਹਨਾਂ ਨੇ ਕਿਹਾ ਵੀ ਸਰਕਾਰ ਦਾ ਸਿਰਫ ਇਹ ਫਰਜ਼ ਨਹੀਂ ਹੁੰਦਾ ਵੀ ਅਟੈਕ ਹੋਇਆ ਤੇ ਉਹਦੇ 'ਤੇ ਵਾਪਸ ਜਾ ਕੇ ਅਟੈਕ ਕਰਤਾ, ਸਰਕਾਰ ਦੇ ਜਿਹੜੇ ਫਰਜ਼ ਹੈਗੇ ਨੇ ਉਹ ਪੂਰੇ ਕੀਤੇ ਨੇ, ਸਰਕਾਰ ਦਾ ਫਰਜ਼ ਹੁੰਦਾ ਗਰੀਬਾਂ ਦੀ ਜਿਹੜੀ ਆ ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ, 5 ਲੱਖ ਦੇ ਜਿਹੜਾ ਬੀਮਾ ਕਰਕੇ ਦਿੱਤਾ, ਸਰਕਾਰ ਦਾ ਕੰਮ ਹੈ ਲੋਕਾਂ ਦਾ ਧਿਆਨ ਰੱਖਣਾ, ਇੱਥੇ ਕਰੋੜਾਂ 8 ਕਰੋੜ ਲੋਕਾਂ ਦੇ ਘਰਾਂ ਦੇ ਵਿੱਚ ਗੈਸ ਦੇ ਸਿਲੰਡਰ ਪਹੁੰਚਾਏ ਤਾਂ ਕਿ ਉਹਨਾਂ ਦੇ ਜਿਹੜੇ ਆ ਚੁੱਲ੍ਹੇ ਬਾਲ ਬਾਲ ਕੇ ਜਿਹੜੇ ਉਹਨਾਂ ਦੇ ਫੇਫੜੇ ਖਰਾਬ ਹੋ ਰਹੇ ਸੀ ਉਹ ਨਾ ਹੋਣ, ਸਬਸਿਡੀਆਂ ਜਿਹੜੀਆਂ ਨੇ ਸਿੱਧੀਆਂ ਡਾਇਰੈਕਟ ਬੈਨੀਫਿਟ ਉਹਨਾਂ ਦੇ ਖਾਤਿਆਂ ਦੇ ਵਿੱਚ ਗਿਆ, ਉਹ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਗਏ ਨੇ ਉਹਨਾਂ ਨੇ ਆਣ ਕੇ ਆਪ ਮੁਹਾਰੇ ਮੋਦੀ ਸਰਕਾਰ ਨੂੰ ਵੋਟਾਂ ਪਾਈਆਂ ਨੇ, ਇਹਨਾਂ ਵੱਲੋਂ ਕਹਿਣ ਦਾ ਨਾ ਕਹਿਣ ਦੇ ਨਾਲ ਕੋਈ ਨਹੀਂ ਬਦਲਣ ਲੱਗਾ, ਅੱਜ ਮੋਦੀ ਨੂੰ ਸਿੱਧੇ ਲੋਕ ਪਿਆਰ ਕਰਦੇ ਨੇ ਔਰ ਉਹਦਾ ਕਰਕੇ ਵੋਟ ਪਾਉਂਦੇ ਨੇ, ਔਰ ਮਿਨੋਰਟੀ ਮੈਜੋਰਟੀ ਇਹੋ ਜਿਹੀਆਂ ਗੱਲਾਂ ਇਹ ਕਰਕੇ ਇਹਨਾਂ ਨੂੰ ਬੈਕਫਾਇਰ ਕਰ ਚੁੱਕੀਆਂ ਨੇ, ਇਹਨਾਂ ਨੂੰ ਕਿਸੇ ਨੇ ਕਿਸੇ ਨੇ ਪਸੰਦ ਕੀਤੀ ਹੁੰਦੀ, ਜੇ ਇਹਨਾਂ ਦੀ ਗੱਲ ਕਿਸੇ ਨੇ ਪਸੰਦ ਕੀਤੀ ਹੁੰਦੀ ਤੇ ਇਹਨਾਂ ਨੂੰ ਲੈ ਕੇ ਆਉਂਦੇ ਨਾ, ਇਹਨਾਂ ਨੂੰ ਕੋਈ ਸੀਟਾਂ ਦਿੰਦੇ, ਅੱਜ ਤਾਂ ਕਲੀਅਰ ਹੈ ਹਰਿਆਣਾ 'ਚ ਤੁਹਾਡੀ ਇੱਕ ਸੀਟ ਵੀ ਨਹੀਂ ਆਈ, ਤੁਸੀਂ ਗੱਲ ਕੀ ਕਰਦੇ ਹੋ, ਹਰਿਆਣਾ ਦੀ ਤੁਹਾਡੀ ਪਾਰਟੀ ਆ, ਤੁਸੀਂ ਇੱਕ ਪਾਰਟੀ ਨਹੀਂ ਜਿੱਤ ਸਕੇ, ਇੱਕ ਮਿੰਟ ਜੀਨ ਦਾ ਇਲੈਕਸ਼ਨ ਤੁਸੀਂ ਲੜਿਆ ਸੀ ਉਹ ਹਾਰ ਗਏ, ਇੱਕ ਮਿੰਟ ਮਿਸਟਰ ਢਿੱਲੋਂ, ਮਿਸਟਰ ਢਿੱਲੋਂ ਇਹ ਲੋਕ ਨਹੀਂ ਪਸੰਦ ਕਰਦੇ, ਤੁਸੀਂ ਮਰਜ਼ੀ ਬੋਲਿਓ, ਮੋਦੀ ਦਾ ਬਹੁਤ ਵੱਡਾ ਇਮੇਜ ਹੈ, ਟਾਈਮ ਸਭ ਤੋਂ ਰਿਸਪੈਕਟਡ ਜਨਰਲ ਮੈਗਜ਼ੀਨ ਆ ਦੁਨੀਆ ਦਾ, ਦੂਸਰੀ ਆ ਨਿਊਯਾਰਕ ਟਾਈਮਸ ਨੇ ਵੀ ਔਰ ਦੂਸਰੇ ਬੜੇ ਰਿਸਪੈਕਟਡ ਜਰਨਲਸ ਨੇ ਜਿਹੜਾ ਇਮੇਜ ਪ੍ਰੋਜੈਕਟ ਕੀਤਾ ਹੈਗਾ ਮੋਦੀ ਸਾਹਿਬ ਦਾ ਬਹੁਤ ਘਟੀਆ, ਬਹੁਤ ਲੋਲ ਹੈ, ਇਹ ਵੇਖੋ ਮਾਫ ਕਰਨਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਘਟਿਆ ਕਹਿ ਰਹੇ ਹੋ, ਉਹਨਾਂ ਦੀ ਇਮੇਜ ਨੂੰ ਘਟਿਆ ਕਹਿ ਰਹੇ ਹੋ, ਆਪ ਕਹੋ ਦੇ ਨਾਲ ਤੁਸੀਂ ਘਬਰਾਏ ਰਹਿ ਗਏ ਹੋ, ਸਾਰਾ ਤੁਹਾਡਾ ਉਹ ਤਾਂ ਇੱਕ ਜਨਰਲ ਕਿਉਂ ਇਹ ਡਿਬੇਟ ਇਦਾਂ ਦੀ ਕਰਨ ਦੀ ਲੋੜ ਪੈ ਗਈ, ਉਹ ਤਾਂ ਇੱਕ ਜਨਰਲ ਰੈਫਰੈਂਸ ਹੈ, ਕਿਉਂ ਉਹ ਤੁਸੀਂ ਉਹਨਾਂ ਜਿਹੜੇ ਲੱਡੂ ਹੁੰਦੇ ਨੇ ਨਾ ਖੁਸ਼ੀ ਦੇ ਉਹਦੇ ਲੂਣ ਭੁੱਕਣ ਦਾ ਕੰਮ ਕਰਨਾ, ਉਹ ਕਰੀ ਜਾਂਦੇ ਹੋ, ਮੇਰੀ ਸੁਣ ਲਓ ਗੱਲ, ਰੋਕੀ ਕਿਉਂ ਜਾਂਦੇ, ਸੁਣ ਲਓ, ਹੈ ਟੈਕਨੀਕਲ ਸਹੀ ਹੈ, ਹੈ ਪੇਸ਼ੈਂਸ ਟੂ ਲਿਸਨ ਟੂ ਅਦਰ ਸਾਈਡ, ਵਰਡਸ ਵਰਡਸ ਅੱਛੇ ਯੂਜ਼ ਕਰੋ, ਦੇਸ਼ ਦਾ ਪ੍ਰਧਾਨ ਮੰਤਰੀ ਮੈਂ ਨਹੀਂ, ਮੈਨੂੰ ਜੋ ਲੱਗਦੇ ਆ ਮੈਂ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਾਰੇ ਬੋਲ ਰਹੇ ਹੋ, ਉਸ ਹਿਸਾਬ ਨਾਲ ਬੋਲੋ, ਵਰਸ਼ਿਪ ਕਰੀ ਜਾਓ, ਆਈ ਡੋਨਟ ਮਾਈਂਡ ਦੈਟ, ਯੂ ਵਰਸ਼ਿਪ ਹਿਮ, ਆਈ ਡੋਨਟ ਮਾਈਂਡ ਦੈਟ, ਤੁਸੀਂ ਸੁਣ ਲਓ ਗੱਲ, ਗੱਲ ਹੈ ਯੂਨਿਟੀ ਤੇ ਯੂਨੀਫਾਰਮਿਟੀ ਦੀ, ਦੂਸਰੀ ਇੰਪੋਰਟੈਂਟ ਗੱਲ, ਅੱਜ ਜੇ ਫਰਜ਼ ਕਰੋ ਮੋਦੀ ਦੇ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਆ ਕਿ ਯੂਨੀਫਾਰਮਿਟੀ ਲੈ ਕੇ ਆਏਗਾ ਹਿੰਦੁਸਤਾਨ ਦੇ ਵਿੱਚ ਔਨ ਦੀ ਲੈਂਗੁਏਜ ਬੇਸਿਸ, ਇਹ ਕੰਟਰੀ ਦੀ ਡਿਸਇੰਟੈਗਰੇਸ਼ਨ ਲਿਖੀ ਹੋਈ ਆ, ਇਫ ਹੀ ਟ੍ਰਾਈਜ਼ ਟੂ ਇੰਟਰੋਡਿਊਸ ਅਕੋਰਡਿੰਗ ਟੂ ਹਿੰਦੂ ਅਤਵਾ ਹਿੰਦੀ ਐਸ ਦੀ ਲਿੰਗੁਆ ਫ੍ਰੈਂਕਾ ਆਫ ਦਿਸ ਕੰਟਰੀ, ਦਿਸ ਸਭ ਤੋਂ ਵੱਡੀ ਹਿੰਦੂਤਵਾ ਦਾ ਪਲੈਨ ਕੀ ਆ, ਟੂ ਬ੍ਰਿੰਗ ਯੂਨੀਫਾਰਮਿਟੀ ਇਨ ਦਿਸ ਕੰਟਰੀ ਔਨ ਦੀ ਬੇਸਿਸ ਆਫ ਲੈਂਗੁਏਜ, ਜੇ ਮੋਦੀ ਸਾਹਿਬ ਉਸ ਨੂੰ ਛੱਡਦੇ ਆ ਤਾਂ ਮੋਦੀ ਸਾਹਿਬ ਬਿਕਮਸ ਏ ਵਿਕਟਿਮ ਆਫ ਹਿਸ ਓਨ, ਜੇ ਮੋਦੀ ਸਾਹਿਬ ਉਸਨੂੰ ਕੈਰੀ ਕਰਦੇ ਆ ਤਾਂ ਦਿਸ ਕੰਟਰੀ ਇਜ਼ ਗੋਇੰਗ ਟੂ ਬੀ ਡਿਸਇੰਟੈਗਰੇਟਿਡ ਬਿਟਵੀਨ ਸਾਊਥ ਐਂਡ ਨੌਰਥ, ਇਹ ਬਹੁਤ ਵੱਡਾ ਸਵਾਲ ਆ, ਇਹ ਬਹੁਤ ਇੰਨੀ ਛੋਟੀ ਗੱਲ ਨਹੀਂ ਹੈ, ਔਰ ਇਸੇ ਇਹ ਤਾਂ ਬਹੁਤ ਯੰਗ ਹੈ, ਤੁਹਾਨੂੰ ਮੋਦੀ ਸਾਹਿਬ ਦੇ ਮੋਦੀ ਸਾਹਿਬ ਤੋਂ ਦੇਸ਼ ਦੀ ਯੂਨਿਟੀ ਨੂੰ ਖਤਰਾ, ਐਬਸੋਲਿਊਟਲੀ ਹੀ ਇਜ਼ ਗੋਇੰਗ ਟੂ ਡਿਸਇੰਟੈਗਰੇਟ ਦਿਸ ਕੰਟਰੀ, ਮੈਂ ਤਾਂ ਕਿਹਾ ਟਾਈਮ ਮੈਗਜ਼ੀਨ ਡਿਵਾਈਡਰ ਆ, ਹੀ ਇਜ਼ ਅ ਡਿਵਾਈਡਰ ਆਫ ਦਿਸ, ਹੀ ਇਜ਼ ਡਿਵਾਈਡਰ, ਬੀਜੇਪੀ ਤੋਂ ਤਾਂ ਨਹੀਂ, ਉਹਨੇ ਯੂਨਾਈਟ ਕੀਤਾ ਸਾਰਿਆਂ ਨੂੰ, ਡਿਵਾਈਡਰ ਨਹੀਂ ਹੈ, ਢਿੱਲੋਂ ਸਾਹਿਬ ਬੀਜੇਪੀ ਤੋਂ ਤਾਂ ਨਹੀਂ ਖਤਰਾ, ਮੋਦੀ ਸਾਹਿਬ ਤੋਂ ਖਤਰਾ, ਨਹੀਂ ਮੈਨੂੰ ਜਿਹੜਾ ਬੀਜੇਪੀ ਤੇ ਮੋਦੀ ਸਿਨੋਨੀਮਸ ਹੈ
ਜਿਹੜਾ ਸਬਸਿਊਮ ਕਰ ਲਈ ਬੀਜੇਪੀ ਮੋਦੀ ਨੇ ਆਪਣੀ ਪਰਸਨੈਲਿਟੀ ਤੇ ਆਪਣੇ ਇਮੇਜ ਸੰਗੜਾ ਸੰਗੜਾ ਸਾਹਿਬ ਤੁਸੀਂ ਬੀਜੇਪੀ ਕੋਈ ਚੀਜ਼ ਨਹੀਂ ਰਹੀ ਠੀਕ ਹੈ ਸੰਗੜਾ ਸਾਹਿਬ ਤੁਸੀਂ ਇਹ ਗੱਲ ਪਹਿਲਾਂ ਕਹਿ ਰਿਹਾ ਮੇਰੇ ਖਾਤੇ ਚ ਵੋਟ ਮੇਰਾ ਸਵਾਲ ਹੈ ਮੋਦੀ ਸਾਹਿਬ ਜਦੋਂ ਇਹ ਕਹਿੰਦੇ ਵਾਰ-ਵਾਰ ਕਿ ਕੌਮਾਂਤਰੀ ਪੱਧਰ ਤੇ ਅਸੀਂ ਇਸ ਤਰੀਕੇ ਨਾਲ ਭਾਰਤ ਨੂੰ ਐਸਟੈਬਲਿਸ਼ ਕੀਤਾ ਕਿ ਹੁਣ ਭਾਰਤ ਵੱਲ ਕੋਈ ਅੱਖ ਚੱਕ ਨਹੀਂ ਦੇਖ ਸਕਦਾਗਾ ਤੁਸੀਂ ਇਸ ਆਰਗੂਮੈਂਟ ਨਾਲ ਇਤਫਾਕ ਰੱਖਦੇ ਹੋ ਸੰਗੜਾ ਸਾਹਿਬ ਦੇਖੋ ਇਹ ਐਵੇਂ ਵੋਟਾਂ ਪਟੋੜਨ ਵਾਲੀ ਸਟੇਟਮੈਂਟ ਹੈ ਕਿਸੇ ਵੀ ਕੋਈ ਵੀ ਪਾਰਟੀ ਜਿਹੜੀ ਪਹਿਲਾਂ ਵੀ ਰਾਜ ਕਰਦੀ ਰਹੀ ਹੈ ਜਾਂ ਰਾਜ ਕਰਨਾ ਚਾਹੁੰਦੀ ਹੈ ਜਾਂ ਆਪਣੀ ਜਿੱਤ ਹਾਸਲ ਕਰਨਾ ਚਾਹੁੰਦੀ ਹੈ ਉਹ ਦੇਸ਼ ਦੀ ਜਿਹੜੀ ਸਿਕਿਉਰਿਟੀ ਹੈ ਜਾਂ ਇੰਟੈਗਰਿਟੀ ਹੈ ਜਾਂ ਦੇਸ਼ ਦੇ ਲੋਕਾਂ ਨੂੰ ਖਤਰਾ ਹੈ ਕਿਸੇ ਤੋਂ ਉਹਦੇ ਬਾਰੇ ਪਹਿਲਾਂ ਹੀ ਚੌਕਸ ਹੈ ਕੋਈ ਇਹ ਨਹੀਂ ਚਾਹੁੰਦਾ ਹੈਗਾ ਵੀ ਦੇਸ਼ ਮੁੜ ਕੇ ਗੁਲਾਮ ਹੋ ਜਾਵੇ ਜਾਂ ਦੇਸ਼ ਨੂੰ ਖਤਰਾ ਪੈਦਾ ਹੋਵੇ ਪਰ ਜੋ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਆ ਜਿਸ ਤਰ੍ਹਾਂ ਢਿੱਲੋਂ ਸਾਹਿਬ ਕਹਿ ਰਹੇ ਆ ਉਹ ਨੀਤੀਆਂ ਜਿਹੜੀਆਂ ਉਹ ਦੇਸ਼ ਲਈ ਖਤਰਨਾਕ ਨੇ ਉਹ ਦੇਸ਼ ਦੀ ਯੂਨਿਟੀ ਲਈ ਖਤਰਨਾਕ ਨੇ ਸੋ ਇਹ ਢਿੱਲੋਂ ਸਾਹਿਬ ਨੂੰ ਮੈਂ ਇੱਕ ਨਹੀਂ ਮੈਨੂੰ ਗੱਲ ਪਤਾ ਲੱਗੀ ਵੀ ਢਿੱਲੋਂ ਸਾਹਿਬ ਇੰਨੇ ਅਗਰੈਸਿਵ ਕਿਉਂ ਹੋਏ ਹੋਏ ਅੱਜ ਢਿੱਲੋਂ ਸਾਹਿਬ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਤੁਹਾਡੀ ਪਾਰਟੀ ਜਿੱਤ ਗਈ ਆ ਮੋਦੀ ਸਾਹਿਬ ਨੂੰ ਵਧਾਈ ਹੈ ਉਦੋਂ ਤੇ ਗਾਲਾਂ ਕੱਢੀਆਂ ਨੇ ਹੁਣ ਵਧਾਈ ਦਿੱਤੀ ਮੈਂ ਵੀ ਸੋਚ ਰਿਹਾ ਸੀ ਨਹੀਂ ਵਧਾਈ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਾਡੇ ਵਿਚਾਰਾਂ ਨੂੰ ਕੁਚਲ ਦਿਓਗੇ ਅਸੀਂ ਹਾਰ ਗਏ ਆ ਮੈਂ ਆਮ ਆਦਮੀ ਪਾਰਟੀ ਹਾਰੀ ਹੈ ਪਰ ਸ਼ੁਭਕਾਮਨਾਵਾਂ ਵੀ ਦੇ ਦਿਓ ਸ਼ਾਂਤ ਰਹਿਣਾ ਸ਼ੁਭਕਾਮਨਾਵਾਂ ਦੇਸ਼ ਦੀ ਸ਼ਾਂਤੀ ਰਵੇ ਵੀ ਐਕਸਪੈਕਟ ਤੁਹਾਨੂੰ ਸਾਡੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਪਾਰਟੀ 'ਚ ਵਿਚਾਰ ਦੇਣੇ ਚਾਹੀਦੇ ਆ ਇੱਧਰ ਨੂੰ ਮੋੜ ਕੱਟਣਾ ਚਾਹੀਦਾ ਤੁਸੀਂ ਕਿਸੇ ਦੇ ਵਿਚਾਰ ਨਹੀਂ ਬੰਦ ਕਰ ਸਕਦੇ ਹਾਰਨ ਦਾ ਮਤਲਬ ਆਮ ਆਦਮੀ ਪਾਰਟੀ ਦੀ ਜੇ ਇੱਕ ਸੀਟ ਰਹਿ ਗਈ ਇਹਦਾ ਮਤਲਬ ਇਹ ਥੋੜ੍ਹੀ ਅਸੀਂ ਆਪਣੇ ਵਿਚਾਰ ਬਦਲ ਲਈਏ ਅਸੀਂ ਆਪਣੇ ਰਸਤੇ ਦੇ ਅੱਗੇ ਚੱਲਾਂਗੇ ਹਾਂਜੀ ਜੇ ਮੋਦੀ ਸਾਹਿਬ ਨੇ ਦੁਬਾਰਾ ਪ੍ਰਧਾਨ ਮੰਤਰੀ ਬਣਨਾ ਆ ਕੇਵਲ ਢਿੱਲੋਂ ਸਾਹਿਬ ਦੇ ਪ੍ਰਧਾਨ ਮੰਤਰੀ ਨਹੀਂ ਬਣਨਾ ਸਾਡੇ ਵੀ ਪ੍ਰਧਾਨ ਮੰਤਰੀ ਸੀਗੇ ਉਹ ਹੁਣ ਵੀ ਸਾਡੇ ਪ੍ਰਧਾਨ ਮੰਤਰੀ ਹੋਣਗੇ ਪਰ ਅਸੀਂ ਇਹ ਪੂਰੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਖਤਰਾ ਢਿੱਲੋਂ ਸਾਹਿਬ ਦੱਸ ਰਹੇ ਆ ਮੈਂ ਰਾਦਰ ਇਹ ਕਹੂੰਗਾ ਵੀ ਇੰਨਾ ਡਰਨ ਦੀ ਲੋੜ ਨਹੀਂ ਜੇ ਪ੍ਰਧਾਨ ਮੰਤਰੀ ਮੁਲਕ ਨੂੰ ਦੂਜੇ ਪਾਸੇ ਲੈ ਕੇ ਜਾਣਗੇ ਲੋਕ ਉੱਠ ਕੇ ਖੜੇ ਹੋਣਗੇ ਲੋਕ ਉਸ ਗੱਲ ਦਾ ਵਿਰੋਧ ਕਰਨਗੇ ਜਿਸ ਤਰ੍ਹਾਂ ਇੰਦਰਾ ਗਾਂਧੀ ਜੀ ਨੇ ਕੀ ਕੀਤਾ ਸੀਗਾ ਦੇਖੋ ਜ਼ਿਆਦਾ ਤਾਕਤ ਆ ਗਈ ਜ਼ਿਆਦਾ ਗਰੂਰ ਆ ਗਿਆ ਉਹਨਾਂ ਨੇ ਐਮਰਜੈਂਸੀ ਲਾਤੀ ਲੋਕ ਗਲੀਆਂ 'ਚ ਉੱਠ ਕੇ ਚਲੇ ਗਏ ਜੇਲ੍ਹਾਂ ਭਰ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੇ ਜੇਲ੍ਹਾਂ ਭਰੀਆਂ ਭਾਰਤੀ ਜਨਤਾ ਪਾਰਟੀ ਨੇ ਵੀ ਜੇਲ੍ਹਾਂ ਭਰੀਆਂ ਕਮਿਊਨਿਸਟਾਂ ਨੇ ਜੇਲ੍ਹਾਂ ਭਰੀਆਂ ਅਲਟੀਮੇਟਲੀ ਉਹਨਾਂ ਨੂੰ ਐਮਰਜੈਂਸੀ ਹਟਾਉਣੀ ਪਈ ਸੋ ਇਹ ਸਭ ਜਨਤਾ ਪਾਰਟੀ ਨੇ ਮਾਫੀ ਮੰਗੀ ਸੀ ਨਹੀਂ ਚਲੋ ਕਿਹੜੀ ਮਾਫੀ ਮੰਗੀ ਸੀ ਸਭ ਤੋਂ ਵੱਧ ਲੀਡਰ ਸਾਡੇ ਜਿਹੜਾ ਤੁਸੀਂ ਤਾਂ ਇੱਕ ਨੈਗੇਟਿਵ ਏਜੰਡਾ ਬਣਾ ਕੇ ਲੈ ਕੇ ਬੈ ਗਏ ਹੋ ਆਈ ਡੋਨਟ ਨੋ ਮੈਂ ਛੋਟਾ ਛੋਟਾ ਬ੍ਰੇਕ ਪਰ ਮੈਨੂੰ ਇਹਨਾਂ ਪਤਾ ਵੀ ਕਮਿਊਨਿਸਟਾਂ ਨੇ ਡਟ ਕੇ ਵਿਰੋਧ ਕੀਤਾ ਸਭ ਤੋਂ ਵੱਧ ਬੀਜੇਪੀ ਦੇ ਬੰਦੇ ਨੇ ਡਟ ਕੇ ਵਿਰੋਧ ਕੀਤਾ ਜਨ ਸੰਘ ਬੀਜੇਪੀ ਅਕਾਲੀ ਦਲ ਮੇਰੇ ਮਿੱਤਰ ਦੋਸਤ ਸਾਰੇ ਰਲ ਕੇ ਗਏ ਸੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਨਾਲ ਅੰਦਰ ਰਹੇ ਆ ਮਤਲਬ ਅੰਦਰ ਰਹੇ ਆ ਉਹ ਮੈਨੂੰ ਨਹੀਂ ਪਤਾ ਹੁਣ ਉਹਨਾਂ ਮੈਨੂੰ ਮੈਂ ਛੋਟਾ ਸੀ ਉਦੋਂ ਮੈਨੂੰ ਬਹੁਤੀ ਡਿਟੇਲ ਨਹੀਂ ਪਤਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਅੱਜ ਦੀ ਡੇਟ 'ਚ ਆਮ ਆਦਮੀ ਪਾਰਟੀ ਇਹ ਸਮਝਦੀ ਹੈ ਕਿ ਇਹ ਜੋ ਲੋਕਾਂ ਦਾ ਫਤਵਾ ਆ ਉਹ ਤਾਂ ਮਨਜ਼ੂਰ ਆ ਸਾਰਿਆਂ ਨੂੰ ਪਰ ਇਹ ਲੋਕਾਂ ਦੇ ਖਦਸ਼ੇ ਦੂਰ ਕਰਨੇ ਪੈਣਗੇ ਘੱਟ ਗਿਣਤੀਆਂ ਜਿਹੜੀ ਆਲ ਸੁਰੱਖਿਆ ਦੀ ਭਾਵਨਾ ਪਿਛਲੇ ਫੈਸਲਾ ਦੇਸ਼ ਨੇ ਫੈਸਲਾ ਸੁਣਾਇਆ ਪਰ ਇਸ ਦੇਸ਼ ਦੇ ਫੈਸਲੇ ਦੇ ਵਿਚਾਲੇ ਜਿਹੜੀ ਵਿਚਾਰਧਾਰਕ ਲੜਾਈ ਹੈਗੀ ਆ ਉਹ ਜਿੰਦਾ ਰਹਿਣੀ ਚਾਹੀਦੀ ਹੈਗੀ ਆ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਣਾ ਚਾਹੀਦਾ ਹੈਗਾ ਵਿਚਾਰ ਕਿਸੇ ਦੇ ਮਰਨ ਨਹੀਂ ਦੇਣੇ ਚਾਹੀਦੇ ਕਿ ਜੇ ਵਿਚਾਰ ਜਿੰਦਾ ਹੈਗਾ ਤਾਂ ਭਾਰਤ ਦਾ ਲੋਕਤੰਤਰ ਆ ਜਿਹੜਾ ਵੱਡਾ ਸਭ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਹੈਗਾ ਉਸ ਦੇ ਵਿਚਾਰ ਜਿੰਦਾ ਰਹਿਣਗੇ ਤਾਂ ਹੀ ਦੇਸ਼ ਜਿੰਦਾ ਰਹੇਗਾ ਤਾਂ ਹੀ ਦੇਸ਼ ਸੁਰੱਖਿਅਤ ਰਹੇਗਾ ਜਿੱਥੇ ਵਿਚਾਰਾਂ ਦੀ ਆਜ਼ਾਦੀ ਖਤਮ ਹੋ ਗਈ ਉਹ ਦੇਸ਼ ਸੁਰੱਖਿਅਤ ਨਹੀਂ ਹੋ ਸਕਦਾ ਗਾ ਸਵਾਲ ਬਹੁਤ ਸਾਰੇ ਹੈਗੇ ਫੈਸਲਾ ਦੇਸ਼ ਦਾ ਬ੍ਰੇਕ ਤੋਂ ਬਾਅਦ ਵੀ ਜਾਰੀ ਰਹੇਗਾ